हेलो एस्पिरेंट्स, आई वेलकम यू ऑल ऑन ऑफिशियल यूट्यूब चैनल विजय विश्व ज्ञान मंत्रा। मैं तो सारे का विश्व ज्ञान मंत्रा की ऑफिशियल यूट्यूब चैनल पर स्वागत करती हाँ। जिमें तुम सारे जानते हो जी, आप जरा जी मास्टर कैडर मैथ लिए ओपन बेस स्टार्ट किया है, जिस दिन का जी कंप्लीट सिलेबस कराया जाएगा, फुल सिलेबस जरा जी कराया जाएगा। लर्न विद फन आप इस अंदर चल के चलेंगे, बेसिक टू एडवांस आप इस अंदर की है जी, बेसिक टू एडवांस जाएंगे, बिल्कुल बेसिक टू स्टार्ट करांगे, हर टॉपिक की गहराई तक जाके जी चीज़ें तुम्हें पता वो भी मैं तुम्हें जो है बिल्कुल बेसिक्स क्लीयर करावे, क्योंकि जिन्ना स्टूडेंट का जिन्ना एक्सपीरियंस का गैप हो चुका है, एक्सपीरियंस का गैप हो चुका है, काफ़ी टाइम का स्टडी का गैप पै चुका है, उन्होंने जरा जी बेसिक करना बहुत जरूरी है, इसलिए तुम्हें बिल्कुल बेसिक टू एडवांस जरा लेके जाएंगे, तो हर एक डाउट इतने क्लीयर करांगे, जे तुम पूछोगे तो हर डाउट थोड़ा इतने क्लीयर किया जाएगा। जे तुम कोई भी एक्सप्लेनेशन समझ नहीं आ रही है, कोई भी पॉइंट कितों भी समझ नहीं आ रहा, तो तुम यूट्यूब पर कमेंट करके दस सकते हो, तो नंबर भी दिता हुआ प्रोवाइड करवाया वे भी तुम मैसेज कर सकते हो 9111500017 से भी, ठीक है जी। जे इतने नहीं करनी कॉल जो इतों तुम बाई चांस रिप्लाई नहीं मिल रहा है, तो तुम जरा जी अपने डिस्क्रिप्शन ग्रुप के अंदर दिता है वट्सएप ग्रुप का लिंक, वो ग्रुप ज्वाइन करो, वट्सएप ग्रुप के अंदर तुम्हारा डाउट पूछो, जो वट्सएप ग्रुप के अंदर डाउट नहीं पूछना तो वट्सएप ग्रुप के एडमिनस जो है उन्होंने किसी भी एडमिन वाले नंबर से जरा जी तुम आपका डाउट पा सकते हो, ठीक है जी। वो अंदर चार एडमिनस के नंबर ने, उन्होंने किसी भी ग्रुप ने एडमिन के नंबर से तुम जरा जी आपका डाउट क्लीयर कर सकते हो, तो तुहाडे कोल डाउट क्लीयर करने लिए काफ़ी ऑप्शन दे दी ने, तो तुम भी जो भी तुहाडा डाउट है, जो भी टॉपिक समझ नहीं आ रहा या जो टॉपिक तुम करना चाहते हो दोबारा तो वो तुम जरा जी कमेंट सैक्शन अंदर कमेंट करके साढ़े तो पूछ सकते हो, जरूर क्लीयर किया जाएगा। हाँ जी, तो आप कर रहे जी, आप कर रहे आप हूँ तक जो लगभग अपने पांच टॉपिक डिस्कस हो चुके हैं, जे किसी भी टॉपिक के अंदर तुम्हें लगता है कि हाँ जी मैम इस टॉपिक के अंदर तुम आह चीज़ नहीं कराई, तो कमेंट करके दस दौ कि हो चुके हैं, मैं दस दिन सैट हो चुके हैं जी, मैट्रिक्स एंड डिटरमीनेंट हो चुका है, मैट्रिक्स एंड डिटरमीनेंट ठीक है जी, दूजा अपना मैट्रिक्स एंड डिटरमीनेंट हो चुका है, थर्ड अपने कॉम्पलैक्स नंबर कंप्लीट हो चुके हैं जी, ठीक है जी, फोर्थ चैप्टर आपां कीता सी ट्रिग्नोमैट्री, उस दे बाद आपां चैप्टर कीता सी जी सीक्वेंस एंड सीरीज, तां ये पंज टॉपिक जिहड़े जी आपां हुण तक कर चुके हैं। इन्हां टॉपिक्स के अंदर अजे भी कोई डाउट रहिंदा है तुहाडा, फिर तो मैं कह रही हाँ, वार बार तुहानूं कह रही हाँ, इन्होंने टॉपिक अंदर कोई भी डाउट रहता है, कोई भी क्वेश्चन नहीं सोल्व हो रहा, कोई स्पेशल क्वेश्चन है या तुम्हें कोई क्वेश्चन करने के लिए लेंथी तरीके हो रहा, कोई शॉर्टकट पूछना है किसी भी क्वेश्चन का, तो तुम कमेंट सैक्शन के अंदर कमेंट करके इन्होंने पंजा टॉपिक के अंदर कोई भी डाउट है तो वो भी पा सकते हो, कोई सब टॉपिक रहेगा वो भी पा सकते हो, या फिर कोई क्वेश्चन है जो करना दोबारा तो वो जी तुम इन्हें पंज टॉपिक के अंदर कुछ भी रहता तो कमेंट सैक्शन के अंदर कमेंट करके पता कर सकते हो, तुम्हारा डाउट क्लीयर किया जाएगा, तो 100% जरा जी थोड़ी जी है कोई भी क्वेरी है वो क्लीयर जरूर की जाएगी, ठीक है जी। हाँ जी, तो हूँ तक आप टॉपिक कर चुके हैं, नेक्स्ट टॉपिक आप जो स्टार्ट कर जा रहे हैं जी, वो ईजी टॉपिक है काफ़ी, पर थोड़ी जी कन्फ्यूजन रहती है बच्चों, तो जिम्मे जिम्मे आप टॉपिक कंप्लीट कराएं कन्फ्यूजन भी दूर हो जाएगी, तो सोचो कि टॉपिक कर जा रहे हैं आप जी अज। हाँ जी, अच्छा जो आप टॉपिक कर जा रहे हाँ, हाँ जी जो टॉपिक अच्छा आप डिस्कस करना है जी, वो है जी थोड़े सामने देख लो कि है। हाँ जी, परमोटेशन एंड कंबीनेशन टॉपिक अज आप डिस्कस करांगे, अज आप परमोटेशन बारे पढ़ांगे, नेक्स्ट लेक्चर के अंदर आप कंबीनेशन बारे पढ़ांगे, दैन आप इस तो बाद जे जी ग्रुप्स बारे गल करांगे, परमोटेशन किस तरह के क्वेश्चन आते हैं उन्होंने बारे डिस्कशन करांगे, फिर आप जे जी बाइनोमियल थ्योरम करांगे, क्योंकि बाइनोमियल थ्योरम रिलेटेड है, बाइनोमियल थ्योरम लिए परमोटेशन के कंबीनेशन के नॉलेज होनी जरूरी है, फिर बाइनोमियल थ्योरम करके आप ग्रुप्स वाला चैप्टर कंप्लीट करांगे, तो ये तीन टॉपिक जी कोरिलेट करके आप करांगे, फिर आप कोई नवा टॉपिक देखांगे, मे बी मैं स्टार्ट करांगे प्रोबेबिलिटी, प्रोबेबिलिटी आल्सो माई वन ऑफ द फेवरेट टॉपिक। हाँ जी, तो परमोटेशन एंड कंबीनेशन बारे गल करांगे, अज आप अज के टॉपिक अब सेशन अंदर आप कुछ करना है, पहले आप परमोटेशन रिलेटेड गल करांगे जी, परमोटेशन देखने तो पहले आप फैक्टोरियल के बारे गल करांगे, फैक्टोरियल की हुंदा है, क्योंकि फैक्टोरियल बारे तुम्हें पता होगा पर मैं फिर भी दसा, क्योंकि मैं बिल्कुल बेसिक तो स्टार्ट करना है, दैन आप जी आप पढ़ाएंगे फंडामेंटल कंसैप्ट ऑफ जरा काउंटिंग का फंडामेंटल कंसैप्ट कंसैप्ट जरा जी उस बारे डिस्कस करांगे, फंडामेंटल प्रिंसिपल ऑफ काउंटिंग, फंडामेंटल प्रिंसिपल ऑफ काउंटिंग बारे आप डिस्कस करांगे, दैन आप जी परमोटेशन बारे डिस्कस करांगे, तो परमोटेशन बारे डिस्कस करके कुछ पार्ट है परमोटेशन दर्ज करांगे, कुछ सर्कुलर परमोटेशन बारे डिस्कस करांगे, क्लोकवाइज एंटी क्लोकवाइज परमोटेशन, ठीक है जी, उस दे नाल आपां जिहड़ी सर्कुलर प्रमोटेशन के बारे डिस्कशन जिहड़ी जी इस टॉपिक के अंदर करांगे, ठीक है जी, ये सारे सैशन इस टॉपिक सब टॉपिक इस सैशन के अंदर रहने वाले ने,
ਕਿਹੜੇ ਫੈਕਟੋਰੀਅਲ ਫੰਡਾਮੈਂਟਲ ਪ੍ਰਿੰਸੀਪਲ ਆਫ ਕਾਊਂਟਿੰਗ, ਪਰਮੋਟੇਸ਼ਨ ਦੀ ਡੈਫੀਨੇਸ਼ਨ, ਫਿਰ ਪਰਮੋਟੇਸ਼ਨ ਕਿਵੇਂ ਅਪਲਾਈ ਹੁੰਦੀ ਹੈ, ਅਪਲਾਈ ਕਰਨ ਦਾ ਤਰੀਕਾ, ਠੀਕ ਹੈ, ਉਸਦੇ ਕੁਛ ਰਿਜ਼ਲਟਸ ਪੜਾਂਗੇ, ਫਿਰ ਆਪਾਂ ਸਰਕੂਲਰ ਪ੍ਰਮੋਟੇਸ਼ਨ ਉਸਦੇ ਅੰਦਰ ਕਲੋਕਵਾਈਜ਼ ਐਂਟੀ ਕਲੋਕਵਾਈਜ਼ ਬਾਰੇ ਪੜਾਂਗੇ, ਅਤੇ ਰਿਪੀਟਿਡ ਦੇ ਅੰਦਰ ਰਿਪੀਟਿਡ ਅਤੇ ਨੋਨ ਰਿਪੀਟਿਡ ਜਿਹੜੀ ਹੁੰਦੀ ਹੈ ਜੀ ਪ੍ਰਮੋਟੇਸ਼ਨ, ਉਸ ਬਾਰੇ ਵੀ ਡਿਸਕਸ਼ਨ ਅੱਜ ਆਪਾਂ ਆਪਣੇ ਲੈਸਨ ਦੇ ਅੰਦਰ ਕਰਾਂਗੇ। ਹਾਂਜੀ, ਦੈਨ ਨੈਕਸਟ ਸੈਸ਼ਨ ਦੇ ਅੰਦਰ, ਨੈਕਸਟ ਜਦੋਂ ਕਰਾਂਗੇ ਸੈਸ਼ਨ ਉਦੋਂ ਤੁਹਾਨੂੰ ਦੱਸਾਂਗੇ ਕਿ ਆਪਾਂ ਕੀ ਕਰਾਂਗੇ। ਹਾਂਜੀ, ਤਾਂ ਗੱਲ ਕਰਦੇ ਹਾਂ ਪਹਿਲਾਂ ਆਪਾਂ ਪ੍ਰਮੋਟੇਸ਼ਨ ਕੰਬੀਨੇਸ਼ਨ ਕਰਨ ਤੋਂ ਪਹਿਲਾਂ ਫੈਕਟੋਰੀਅਲ ਦੀ। ਹਾਂਜੀ, ਫੈਕਟੋਰੀਅਲ ਬਾਰੇ ਤੁਹਾਨੂੰ ਕੋਈ ਹਿਸਟਰੀ ਪਤਾ ਹੋਵੇ, ਫੈਕਟੋਰੀਅਲ ਕਿੱਥੋਂ ਸਟਾਰਟ ਹੋਇਆ ਸੀ, ਜਾਂ ਫਿਰ ਆਪਾਂ ਕਹਿ ਦਈਏ ਕਿ ਪ੍ਰਮੋਟੇਸ਼ਨ ਕੰਬੀਨੇਸ਼ਨ ਕਿਸ ਤੋਂ ਸਟਾਰਟ ਹੋਏ। ਚਲੋ, ਪ੍ਰਮੋਟੇਸ਼ਨ ਕੰਬੀਨੇਸ਼ਨ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਫੈਕਟੋਰੀਅਲ ਦੱਸਣ ਤੋਂ ਪਹਿਲਾਂ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਦੀ ਤੁਹਾਨੂੰ ਮੈਂ ਹਿਸਟਰੀ ਦੱਸ ਦਿੰਦੀ ਹਾਂ ਥੋੜ੍ਹੀ ਜਿਹੀ, ਠੀਕ ਹੈ ਜੀ। ਹਾਂਜੀ, ਤਾਂ ਦੇਖੋ ਜੀ, ਜਿਹੜੇ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਦਾ ਕਨਸੈਪਟ ਹੈ ਨਾ, ਆਹ ਸਭ ਤੋਂ ਪਹਿਲਾਂ ਕਿੱਥੇ ਟਰੈਕ ਕੀਤਾ ਗਿਆ ਸੀ, ਆਹ ਜੈਨਿਜ਼ਮ ਦੇ ਅੰਦਰ ਕੀਤਾ ਗਿਆ ਸੀ, ਮਹਾਵੀਰ ਦੇ ਟਾਈਮ ਦੇ ਅੰਦਰ। ਕੀ ਹੈ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਦੇ ਕਨਸੈਪਟ ਦੀ ਗੱਲ ਜਿਹੜੀ ਹੈ ਨਾ, ਸਭ ਤੋਂ ਪਹਿਲਾਂ ਤੁਹਾਨੂੰ ਥੋੜ੍ਹੀ ਹਿਸਟਰੀ ਵੀ ਪਤਾ ਹੋਣੀ ਚਾਹੀਦੀ, ਕਈ ਵਾਰ ਪੁੱਛ ਸਕਦੇ ਆ ਕੁਸ਼ਚਨ, ਕੋਈ ਮੇਰਾ ਵਰਗਾ ਟੀਚਰ ਜੇ ਤਾਂ ਹਿਸਟਰੀ ਬਾਰੇ ਕੁਸ਼ਚਨ ਪੁੱਛ ਲੈਦੇ, ਠੀਕ ਹੈ ਨਾ, ਕਿ ਆਹ ਕਦੋਂ ਸਟਾਰਟ ਹੋਇਆ ਸੀ, ਕਿਉਂ ਸਟਾਰਟ ਹੋਇਆ ਸੀ, ਮੈਨੂੰ ਅੱਜ ਬਹੁਤ ਵਧੀਆ ਲੱਗਦੀ ਹੈ ਮੈਥ ਦੇ ਨਾਲ ਰਿਲੇਟਡ ਜਾਣਕਾਰੀ ਹਾਸਿਲ ਕਰਨਾ, ਕਿ ਕਿੱਥੋਂ ਕਿਹੜੇ ਕਿਸ ਨੇ ਇਸਦੀ ਡਿਸਕਵਰੀ ਕੀਤੀ ਸੀ, ਇਹ ਸਭ ਜਾਣਨ ਬਾਰੇ। ਹਾਂਜੀ, ਤਾਂ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਜਿਹੜੀ ਹੈ ਜੀ ਆਪਣੇ ਕੋਲ ਜੀ, ਇਸਦੇ ਬਾਰੇ ਜੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰੀਏ, ਤਾਂ ਸਭ ਤੋਂ ਪਹਿਲਾਂ ਇਸਦੇ ਜਿਹੜੇ ਐਵੀਡੈਂਟ ਹੈ ਉਹ ਮਿਲਦੇ ਜੀ ਆਪਣੇ ਕੋਲ ਜੈਨਿਜ਼ਮ ਦੇ ਨਾਲ, ਜੈਨਿਜ਼ਮ, ਮਹਾਵੀਰ ਬੁੱਧ ਸੁਣਿਆ ਹੋਗਾ ਨਾ, ਮਹਾਵੀਰਮ, ਉਹਨਾਂ ਦੇ ਟਾਈਮ ਦੇ ਮਿਲਦੇ ਜੀ, ਮਹਾਵੀਰ ਦੇ ਟਾਈਮ ਦੇ ਲਗਭਗ ਇਹ ਸੀ ਜੀ, ਮੇਰੇ ਹਿਸਾਬ ਨਾਲ 850 AD ਟਾਈਮ ਦੇ ਸੀ। ਉਸ ਟਾਈਮ ਤੋਂ ਜਿਹੜੀ ਪ੍ਰਮੋਟੇਸ਼ਨ ਦੇ ਬਾਰੇ ਗੱਲ ਕਰ ਵਰਡ ਦੇ ਅੰਦਰ ਜਿਹੜੀ ਹੈ ਜੀ, ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਬਾਰੇ ਜਿਹੜੀ ਹੈ ਜੀ ਜਨਰਲ ਫਾਰਮੂਲੇ ਬਣਾਏ ਸਨ। ਅਤੇ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਬਾਰੇ ਜੇ ਪੁੱਛ ਲਿਆ ਜਾਵੇ, ਸਭ ਤੋਂ ਪਹਿਲਾਂ ਬੁੱਕ ਦੇ ਅੰਦਰ ਕਦੋਂ ਪਬਲਿਸ਼ ਹੋਇਆ ਸੀ, ਕਿ ਬੁੱਕ ਕਿਹੜੀ ਪਬਲਿਸ਼ ਹੋਈ, ਕਿਹੜੀ ਬੁੱਕ ਦੇ ਅੰਦਰ ਜੇ ਇਸ ਬਾਰੇ ਪਬਲਿਸ਼ ਕੀਤਾ ਗਿਆ ਸੀ, ਤਾਂ ਸਭ ਤੋਂ ਪਹਿਲਾਂ ਪ੍ਰਮੋਟੇਸ਼ਨ ਐਂਡ ਕੰਬੀਨੇਸ਼ਨ ਜਿਹੜੀ ਬੁੱਕ ਹੈ ਜੀ, ਉਹ ਕਿਸਨੇ ਰਾਈਟ ਕੀਤੀ ਸੀ, ਉਹ ਜੀ ਇੱਕ ਸਵਿਸ ਮੈਥਮੈਟੀਸ਼ੀਅਨ ਸੀ। ਸਭ ਤੋਂ ਪਹਿਲਾਂ ਜੇ ਬੁੱਕ ਦੀ ਗੱਲ ਕੀਤੀ ਜਾਵੇ ਤਾਂ ਕਿਸਨੇ ਕੀਤੀ ਸੀ ਜੀ, ਇੱਕ ਸਵਿਸ ਮੈਥਮੈਟੀਸ਼ੀਅਨ ਸੀ, ਠੀਕ ਹੈ, ਉਸਨੇ ਜਿਹੜੀ ਜੀ ਬੁੱਕ ਜਿਹੜੀ ਹੈ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਸਭ ਤੋਂ ਪਹਿਲਾਂ ਪ੍ਰਿੰਟ ਕੀਤੀ ਸੀ, ਅਤੇ ਉਸਦਾ ਨਾਮ ਕੀ ਸੀ ਜੀ, ਨਾਮ ਸੀ ਉਸਦਾ ਜੈਕੋਬ ਬਰਨੋਲੀ ਨੇ ਕੀਤੀ ਸੀ ਜੀ, ਠੀਕ ਹੈ। ਜਾਣਕਾਰੀ ਵਧੀਆ ਲੱਗੀ ਹੈ ਤਾਂ ਕਮੈਂਟ ਸੈਕਸ਼ਨ ਦਾ ਥੰਬਸ ਅਪ ਜ਼ਰੂਰ ਕਰ ਦਿਓ ਕਿ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਬਾਰੇ ਸਭ ਤੋਂ ਪਹਿਲਾਂ ਬੁੱਕ ਦੇ ਅੰਦਰ ਸਵਿਸ ਮੈਥਮੈਟੀਸ਼ੀਅਨ ਜੈਕੋਬ ਬਰਨੋਲੀ ਨੇ ਲਿਖਿਆ ਸੀ, ਇਸਨੇ ਸਭ ਤੋਂ ਪਹਿਲਾਂ ਗੱਲ ਕੀਤੀ ਸੀ, ਠੀਕ ਹੈ ਜੀ। 1654 ਤੋਂ 1705 ਦਾ ਇਸਦਾ ਜੀਵਨ ਕਾਲ ਸੀ, 1654 to 705 AD, ਠੀਕ ਹੈ ਜੀ, ਇਸ ਟਾਈਮ ਇਸਦਾ ਜੀਵਨ ਕਾਲ ਸੀ AD। ਹਾਂਜੀ, ਤਾਂ ਆਹ ਸੀ ਜੀ ਅਸੀਂ ਆਪਣੇ ਕੋਲ ਪ੍ਰਮੋਟੇਸ਼ਨ ਅਤੇ ਕੰਬੀਨੇਸ਼ਨ ਦੇ ਬਾਰੇ ਥੋੜ੍ਹੀ ਜਿਹੀ ਇਸਦੀ ਹਿਸਟਰੀ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਟੋਪਿਕ ਵੱਲ, ਵਧਦੇ ਹਾਂ, ਆਪਾਂ ਕਰਦੇ ਹਾਂ ਸਟਾਰਟ। ਹਾਂਜੀ, ਆਪਾਂ ਗੱਲ ਕਰਦੇ ਹਾਂ ਪਹਿਲਾਂ ਫੈਕਟੋਰੀਅਲ ਦੀ, ਫੈਕਟੋਰੀਅਲਸ ਕੀ ਹੁੰਦਾ ਹੈ, ਫੈਕਟੋਰੀਅਲ ਨੂੰ ਕਿਵੇਂ ਓਪਨ ਕੀਤਾ ਜਾਂਦਾ ਹੈ। ਦੇਖੋ ਜੀ, ਕੰਟੀਨਿਊ ਆਪਾਂ ਡੈਫੀਨੇਸ਼ਨ ਲਿਖਵਾ ਦਿੰਦੀ ਹਾਂ ਤੁਹਾਨੂੰ, ਦੀ ਕੰਟੀਨਿਊਡ ਪ੍ਰੋਡਕਟ ਆਫ ਫਸਟ ਐਨ ਨੈਚੁਰਲ ਨੰਬਰ ਇਜ਼, ਦੀ ਕੰਟੀਨਿਊਡ ਪ੍ਰੋਡਕਟ ਆਫ ਫਸਟ ਐਨ ਨੈਚੁਰਲ ਨੰਬਰ ਫਸਟ ਐਨ ਨੈਚੁਰਲ ਨੰਬਰਸ ਇਜ਼ ਕਾਲਡ ਫੈਕਟੋਰੀਅਲ ਐਨ, ਇਜ਼ ਕਾਲਡ ਫੈਕਟੋਰੀਅਲ ਐਨ। ਜੇ ਆਪਾਂ ਪਹਿਲੇ ਐਨ ਨੈਚੁਰਲ ਨੰਬਰ ਦੀ ਕੰਟੀਨਿਊਸ ਪ੍ਰੋਡਕਟ ਕਰਦੇ ਹਾਂ ਤਾਂ ਉਸਨੂੰ ਕੀ ਕਹਿੰਦੇ ਹਾਂ ਜੀ, ਉਸਨੂੰ ਕਹਿੰਦੇ ਹਾਂ ਫੈਕਟੋਰੀਅਲ ਐਨ। ਇਟ ਇਜ਼ ਰੀਪ੍ਰਜੈਂਟਡ ਬਾਈ, ਇਸਨੂੰ ਕਿਸ ਤਰ੍ਹਾਂ ਰੀਪ੍ਰਜੈਂਟ ਕਰਦੇ ਹਾਂ, ਇਟ ਇਜ਼ ਰੀਪ੍ਰਜੈਂਟਡ ਬਾਈ, ਜਾਂ ਤਾਂ ਆਪਾਂ ਉਸਨੂੰ ਐਨ ਫੈਕਟੋਰੀਅਲ ਐਵੇਂ ਲਿਖਦੇ ਹਾਂ, ਅਦਰਵਾਈਜ਼ ਆਪਾਂ ਐਨ ਫੈਕਟੋਰੀਅਲ ਇਸ ਤਰ੍ਹਾਂ ਲਿਖਦੇ ਹਾਂ। ਇਹ ਦੋ ਤਰੀਕੇ ਨਾਲ ਇਸਨੂੰ ਰੀਪ੍ਰਜੈਂਟ ਕਰਦੇ ਹਾਂ ਜੀ ਐਨ ਫੈਕਟੋਰੀਅਲ ਨੂੰ, ਕਿ ਜਾਂ ਤਾਂ ਆਪਾਂ ਇਸ ਤਰੀਕੇ ਨਾਲ ਰੀਪ੍ਰਜੈਂਟ ਕਰਦੇ ਹਾਂ ਐਨ ਫੈਕਟੋਰੀਅਲ ਨੂੰ, ਜਾਂ ਫਿਰ ਐਨ ਦੇ ਪਿੱਛੇ ਜਿਹੜਾ ਜੀ ਆਹ ਸਾਈਨ ਆਫ ਐਕਸਕਲੇਮੇਸ਼ਨ ਨਾਲ ਲਾ ਕੇ ਆਪਾਂ ਇਸਨੂੰ ਰੀਪ੍ਰਜੈਂਟ ਕਰਦੇ ਹਾਂ ਫੈਕਟੋਰੀਅਲ ਨੂੰ। ਕੀ ਰਿਹਾ ਕਿ ਫੈਕਟੋਰੀਅਲ ਕਿਵੇਂ ਓਪਨ ਕਰਦੇ ਹਾਂ, ਮੰਨ ਲਓ ਆਪਣੇ ਕੋਲ ਐਨ ਹੈ, ਤਾਂ ਐਨ ਫੈਕਟੋਰੀਅਲ ਦੀ ਵੈਲਿਊ ਕੀ ਹੋਏਗੀ ਜੀ, ਉਹ ਹੋਏਗੀ ਜੀ ਐਨ ਇੰਟੂ ਐਨ ਮਾਈਨਸ 1 ਇੰਟੂ ਐਨ ਮਾਈਨਸ 2 ਅਪ ਟੂ ਸੋਨ 1 ਤੱਕ। ਤਾਂ ਪਹਿਲੇ ਐਨ ਨੈਚੁਰਲ ਨੰਬਰ ਦੀ ਪ੍ਰੋਡਕਟ ਜਿਹੜੀ ਹੈ ਜੀ, ਆਹ ਆਪਣੇ ਕੋਲ ਕੀ ਬਣ ਜਾਏਗਾ ਜੀ, ਐਨ ਫੈਕਟੋਰੀਅਲ ਬਣ ਜੂਗਾ। ਇਸਨੂੰ ਆਪਾਂ ਕੀ ਕਹਿੰਦੇ ਹਾਂ, ਐਨ ਫੈਕਟੋਰੀਅਲ ਕਹਿੰਦੇ ਹਾਂ, ਐਨ ਫੈਕਟੋਰੀਅਲ ਕਿਹਾ ਜਾਂਦਾ ਹੈ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਆ ਚੀਜ਼ ਸਮਝ ਆ ਗਈ ਹੋਏਗੀ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਕਹਿ ਦਾਂ
ਕਿ ਉਹ ਇੱਕ ਗੱਲ ਹੋਰ ਧਿਆਨ ਰੱਖਿਓ, ਫੈਕਟੋਰੀਅਲ ਜਿਹੜਾ ਜੇ ਆਪਾਂ ਹੋਲ ਨੰਬਰਸ ਦਾ ਹੀ ਕਰਦੇ ਹਾਂ, ਓਨਲੀ ਹੋਲਸ ਨੰਬਰ ਦਾ ਹੀ ਫੈਕਟੋਰੀਅਲ ਪੜਾਂਗੇ ਆਪਾਂ, ਬਾਕੀ ਨੰਬਰਸ ਦੀ ਆਪਾਂ ਗੱਲ ਨਹੀਂ ਕਰਨੀ। ਫੈਕਟੋਰੀਅਲ ਦੇ ਅੰਦਰ ਆਪਾਂ ਸਿਰਫ ਤੇ ਸਿਰਫ ਹੋਲ ਨੰਬਰ ਦੀ ਗੱਲ ਕਰਦੇ ਹਾਂ। ਚਲੋ ਫਿਰ ਆਪਾਂ ਹੋਲ ਨੰਬਰ ਦੀ ਗੱਲ ਕਰਦੇ ਹਾਂ, ਤਾਂ ਆਪਾਂ ਸਟਾਰਟਿੰਗ ਤੋਂ ਹੀ ਫੈਕਟੋਰੀਅਲ ਲਿਖਣਾ ਤੁਹਾਨੂੰ ਸਟਾਰਟ ਕਰਾ ਦਿੰਦੇ ਹਾਂ। ਹੋਲ ਨੰਬਰ ਦੇ ਅੰਦਰ ਸਭ ਤੋਂ ਪਹਿਲਾਂ ਹੋਲ ਨੰਬਰ ਕੀ ਹੈ, ਸਭ ਤੋਂ ਛੋਟਾ ਹੋਲ ਨੰਬਰ ਜ਼ੀਰੋ ਹੈ, ਤਾਂ ਜ਼ੀਰੋ ਫੈਕਟੋਰੀਅਲ ਦੀ ਵੈਲਿਊ ਕਿੰਨੀ ਹੁੰਦੀ ਹੈ ਜੀ? ਵਨ ਹੁੰਦੀ ਹੈ, ਯਾਦ ਰੱਖਿਓ ਜ਼ੀਰੋ ਫੈਕਟੋਰੀਅਲ ਦੀ ਵੈਲਿਊ ਵਨ ਹੁੰਦੀ ਹੈ। ਪੁਆਇੰਟ ਟੂ ਵੀ ਨੋਟਿਡ, ਠੀਕ ਹੈ ਜੀ। ਜ਼ੀਰੋ ਫੈਕਟੋਰੀਅਲ ਦੀ ਵੈਲਿਊ ਕਿੰਨੀ ਹੁੰਦੀ ਹੈ? ਜ਼ੀਰੋ ਫੈਕਟੋਰੀਅਲ ਇਜ਼ ਇਕੁਅਲ ਟੂ ਵਨ। ਦੈਨ ਆਪਾਂ ਵਨ ਫੈਕਟੋਰੀਅਲ ਦੀ ਗੱਲ ਕਰੀਏ, ਉਹ ਵੀ ਵਨ ਹੋਏਗਾ। ਟੂ ਫੈਕਟੋਰੀਅਲ ਦੀ ਗੱਲ ਕਰੀਏ ਤਾਂ ਟੂ ਇੰਟੂ ਵਨ ਆ ਬਣ ਜਾਏਗਾ ਜੀ। ਥ੍ਰੀ ਫੈਕਟੋਰੀਅਲ ਦੀ ਗੱਲ ਕਰੀਏ ਤਾਂ ਥ੍ਰੀ ਇੰਟੂ ਟੂ ਇੰਟੂ ਵਨ, ਵਨ ਤੱਕ ਓਪਨ ਕਰਨਾ ਇਹਨੂੰ ਸਾਰਿਆਂ ਨੂੰ, ਆ ਬਣ ਗਿਆ ਸਿਕਸ। ਇਸੇ ਤਰ੍ਹਾਂ ਫੋਰ ਫੈਕਟੋਰੀਅਲ ਨੂੰ ਓਪਨ ਕਰਾਂਗੇ ਤਾਂ ਕਿੰਨਾ ਬਣ ਗਿਆ ਜੀ? ਫੋਰ ਇੰਟੂ ਥ੍ਰੀ ਇੰਟੂ ਟੂ ਇੰਟੂ ਵਨ, ਦੈਟ ਇਜ਼ ਨਥਿੰਗ ਐਸ 24। ਤਾਂ ਇਸ ਤਰ੍ਹਾਂ ਆਪਾਂ ਫੈਕਟੋਰੀਅਲ ਨੂੰ ਓਪਨ ਕਰਦੇ ਹਾਂ। ਤੁਹਾਨੂੰ ਮੈਂ ਕੁਝ ਫੈਕਟੋਰੀਅਲ ਬਾਰੇ ਦੱਸਤਾ, ਉਮੀਦ ਕਰਦੇ ਹਾਂ ਤੁਹਾਨੂੰ ਆ ਜਿਹੜਾ ਜੀ ਸਮਝ ਆ ਗਿਆ ਹੋਵੇਗਾ। ਹਾਂਜੀ, ਤਾਂ ਇਸ ਤਰ੍ਹਾਂ ਜੀ ਫੈਕਟੋਰੀਅਲ ਨੂੰ ਓਪਨ ਕੀਤਾ ਜਾਂਦਾ ਹੈ। ਪੇਪਰ ਦੇ ਅੰਦਰ ਫੈਕਟੋਰੀਅਲ ਨਾਲ ਰਿਲੇਟਡ ਇੰਨਾ ਈਜ਼ੀਲੀ ਕੁਸ਼ਚਨ ਤੁਹਾਡੇ ਤੋਂ ਕੋਈ ਪੁੱਛਣ ਵਾਲਾ ਹੈ ਨਹੀਂ, ਕਿਉਂਕਿ ਇੰਨੇ ਵੀ ਦੇ ਆਵਾਨ ਕੋਲ ਸਾਡੇ ਵਰਗੇ ਮਤਲਬ ਜੋ ਪੇਪਰ ਬਣਾਉਣ ਵਾਲੇ ਟੀਚਰ ਜਿਹੜੇ ਉਹ ਹੁੰਦੇ ਨਹੀਂ ਹਨ। ਤਾਂ ਆਪਾਂ ਕੀ ਕਰਦੇ ਹਾਂ, ਫੈਕਟੋਰੀਅਲ ਨੂੰ ਇਸ ਤਰ੍ਹਾਂ ਓਪਨ ਕੀਤਾ ਜਾਂਦਾ ਹੈ। ਹੁਣ ਤੁਹਾਡੇ ਕੋਲ ਇੱਕ ਜਨਰਲ ਜਿਹਾ ਕੁਸ਼ਚਨ ਪੁੱਛ ਲੈਂਦੇ ਹਾਂ, ਸਿੰਪਲ ਜਿਹਾ ਕੁਸ਼ਚਨ ਹੈ ਕਿ ਚਲੋ ਇੱਕ ਕੁਸ਼ਚਨ ਸੋਲਵ ਕਰਾ ਕੇ ਦੇਖ ਲੈਂਦੇ ਹਾਂ। ਇਵੈਲੂਏਟ ਕਰੋ ਜੀ, ਇਵੈਲੂਏਟ ਕਰੋ ਤੁਸੀਂ, ਕੀ ਇਵੈਲੂਏਟ ਕਰਨਾ ਹੈ ਤੁਹਾਡੇ ਕੋਲ ਜੀ? 12 ਫੈਕਟੋਰੀਅਲ ਅਪੋਨ 10 ਫੈਕਟੋਰੀਅਲ ਇੰਟੂ 2 ਫੈਕਟੋਰੀਅਲ, ਇਸ ਦੀ ਵੈਲਿਊ ਪਤਾ ਕਰਨੀ ਹੈ ਕੀ ਹੈ ਤੁਹਾਡੇ ਕੋਲ? 12 ਫੈਕਟੋਰੀਅਲ ਅਪੋਨ 10 ਫੈਕਟੋਰੀਅਲ ਇੰਟੂ 2 ਫੈਕਟੋਰੀਅਲ। ਤਾਂ ਦੇਖੋ ਹੁਣ ਇਸ ਨੂੰ ਤੁਸੀਂ ਐਵੇਂ ਨਾ ਕਰਿਓ ਕਿ 12 ਨੂੰ ਤੁਸੀਂ ਜਿਹੜਾ ਚੀਜ਼ ਪੂਰਾ ਇੱਕ ਤੱਕ ਖੋਲੋ, ਨਹੀਂ, 12 ਇੰਟੂ 11 ਇੰਟੂ 10 ਫੈਕਟੋਰੀਅਲ ਲਿਖ ਸਕਦੇ ਹਾਂ ਮੈਂ ਇਸ ਨੂੰ, ਕੋਈ ਦਿੱਕਤ? ਕੋਈ ਦਿੱਕਤ ਨਹੀਂ ਹੈ, ਥੱਲੇ 10 ਫੈਕਟੋਰੀਅਲ ਇਟ ਇਜ਼ ਪੇ ਇੰਟੂ 2 ਫੈਕਟੋਰੀਅਲ ਹੈ, ਤਾਂ 10 ਫੈਕਟੋਰੀਅਲ ਨਾਲ 10 ਫੈਕਟੋਰੀਅਲ ਕੈਂਸਲ ਹੋ ਗਿਆ। 2 ਫੈਕਟੋਰੀਅਲ ਨੂੰ ਓਪਨ ਕੀਤਾ ਕਿੰਨਾ ਆਏਗਾ ਜੀ? 2 ਆਏਗਾ, ਆ ਕੈਂਸਲ ਹੋ ਗਿਆ, ਕਿੰਨਾ ਆਏਗਾ ਜੀ? 11 6 ਦਾ 66। ਤਾਂ ਥੋੜ੍ਹਾ ਜਿਹਾ ਉੱਥੇ ਸਮਾਰਟ ਵਰਕ ਕਰਨਾ ਹੈ ਕਿ ਜੇ ਆਪਣੇ ਕੋਲ ਥੱਲੇ ਵਾਲਾ ਫੈਕਟੋਰੀਅਲ ਪੜਿਆ ਤਾਂ ਜ਼ਰੂਰੀ ਨਹੀਂ ਕਿ ਆਪਾਂ 12 ਨੂੰ ਇੱਕ ਤੱਕ ਖੋਲੇ, ਇਸ ਨੂੰ ਇਹਨੂੰ ਮੈਂ ਦੋ ਟਰਮਸ ਤੱਕ ਖੋਲਿਆ, ਬਾਅਦ 'ਚ ਮੈਂ 10 ਫੈਕਟੋਰੀਅਲ, ਮੈਨੂੰ ਪਤਾ ਸੀ ਥੱਲੇ ਵੀ 10 ਪਿਆ ਕੱਟਤਾ ਜਾਣੀ, ਇਹਦੇ ਲਈ ਮੈਂ ਇਹਨੂੰ 10 ਫੈਕਟੋਰੀਅਲ ਤੋਂ ਉਹ ਖੋਲਿਆ ਨਹੀਂ, 10 ਨਾਲ 10 ਫੈਕਟੋਰੀਅਲ ਕੱਟਤਾ, ਸੋਲਵ ਕਰਦਾ ਤਾਂ ਮੇਰੇ ਕੋਲ ਆਂਸਰ ਕਿੰਨਾ ਗਿਆ ਜੀ? 66 ਆ ਗਿਆ, ਠੀਕ ਹੈ ਜੀ, 66 ਇਸ ਤਰ੍ਹਾਂ ਮੇਰੇ ਕੋਲ ਆਂਸਰ ਆ ਗਿਆ। ਹਾਂਜੀ, ਕੁਸ਼ਚਨ ਹੈ ਜੀ ਕਹਿੰਦਾ 2n ਫੈਕਟੋਰੀਅਲ ਕਿਸ ਦੇ ਬਰਾਬਰ ਹੋਏਗਾ? 2n ਫੈਕਟੋਰੀਅਲ ਦੀ ਵੈਲਿਊ ਪੁੱਛੀ ਹੈ ਕਿਸ ਦੇ ਬਰਾਬਰ ਹੋਏਗਾ? ਆਪਸ਼ਨ ਏ ਤੁਹਾਨੂੰ ਦਿੱਤੀ ਹੋਈ ਹੈ ਜੀ, 2 ਰੇਸਟ ਪਾਵਰ n 1 3 5 ਅਪ ਟੂ ਸੋਨ 2n ਮਾਈਨਸ 1 2n ਪਲੱਸ 1। ਹਾਂਜੀ, ਆਪਸ਼ਨ ਬੀ ਤੁਹਾਨੂੰ ਦਿੱਤੀ ਹੋਈ ਹੈ, 2 ਰੇਸਟ ਪਾਵਰ n ਇੰਟੂ n ਫੈਕਟੋਰੀਅਲ ਇੰਟੂ 1 3 5 ਅਪ ਟੂ ਸੋਨ 2n ਮਾਈਨਸ 1। ਆ ਰਿਜ਼ਲਟ ਯਾਦ ਰੱਖਣ ਵਾਲਾ ਜੀ, ਇਸਨੂੰ ਤੁਸੀਂ ਇਹਦੇ ਰਿਜ਼ਲਟ ਯਾਦ ਰੱਖ ਲਿਓ। ਆਪਸ਼ਨ ਸੀ ਦਿੱਤੀ ਹੈ 2 ਰੇਸਟ ਪਾਵਰ n ਇੰਟੂ n ਫੈਕਟੋਰੀਅਲ ਇੰਟੂ 2 4 ਅਪ ਟੂ ਸੋਨ 2n। ਆਪਸ਼ਨ ਡੀ ਦਿੱਤੀ ਹੋਈ ਹੈ ਜੀ, ਨਨ ਆਫ ਦੀਜ਼। ਹੁਣ ਇਸ ਕੁਸ਼ਚਨ ਦਾ ਕੀ ਆਂਸਰ ਹੋਏਗਾ? ਨੋਰਮਲੀ ਸੋਲਵ ਕਰੋਗੇ ਲੈਂਥ ਜਾਏਗਾ, ਇਸ ਲਈ ਰਿਜ਼ਲਟ ਯਾਦ ਰੱਖ ਲਿਓ, ਪਰ ਮੈਂ ਤੁਹਾਨੂੰ ਕਰਵਾ ਦਿੰਦੀ ਹਾਂ। ਦੇਖੋ ਜੀ, ਆਪਣੇ ਕੋਲ 2n ਫੈਕਟੋਰੀਅਲ ਦਿੱਤਾ ਹੋਇਆ, ਠੀਕ ਹੈ, 2n ਫੈਕਟੋਰੀਅਲ ਕਿਸ ਦੇ ਬਰਾਬਰ ਹੋਏਗਾ ਮੈਨੂੰ ਦੱਸੋ ਮਾੜਾ ਜਿਹਾ? ਕੀ ਹੋਏਗਾ? 2n ਇੰਟੂ 2n ਮਾਈਨਸ 1 ਇੰਟੂ 2n ਮਾਈਨਸ 2, ਇਸ ਤਰ੍ਹਾਂ ਜਾਂਦਾ ਰਹੇਗਾ, ਜਾਂਦਾ ਰਹੇਗਾ, ਜਾਂਦਾ ਰਹੇਗਾ, ਪਿੱਛੇ ਕੀ ਹੈਗਾ ਲਾਸਟ ਅੰਦਰ? 4 3 2 1, ਆਹ ਚੀਜ਼ ਹੀ ਬਣੇਗੀ, ਆਹ ਚੀਜ਼ ਹੀ ਬਣੇਗੀ। ਹੁਣ ਮੈਨੂੰ ਇੱਕ ਗੱਲ ਦੱਸੋ, ਇਹਦੇ ਅੰਦਰ n 2 ਕਿੰਨੇ ਟਾਈਮਸ ਆ ਰਹੇ? 2 ਕਿੰਨੇ ਟਾਈਮਸ ਆ ਰਹੇ? n ਟਾਈਮਸ ਆ ਰਹੇ, ਇਹਦਾ ਮਤਲਬ ਮੈਂ 2 ਰੇਸਟ ਪਾਵਰ n ਲਿਖ ਸਕਦੀ ਹਾਂ। ਰੁਕੋ, ਮੈਂ ਇਹਨੂੰ ਅਲੱਗ ਅਲੱਗ ਕਰ ਲਿਆ, ਮੈਂ ਕੀ ਕੀਤਾ ਇਹਦੇ ਅੰਦਰ ਈਵਨ ਅਲੱਗ ਕਰ ਲਿਆ, ਓਡ ਅਲੱਗ ਕਰ ਲਿਆ, 2n 2n ਮਾਈਨਸ 2 ਅਪ ਟੂ ਸੋਨ 4 2, ਆਹ ਤਾਂ ਮੈਂ ਅਲੱਗ ਕਰ ਲਈ ਈਵਨ, ਓਡ ਮੈਂ ਅਲੱਗ ਕਰਤੇ, ਓਡ ਕੀ ਨੇ? 2n ਮਾਈਨਸ 1 ਅਪ ਟੂ ਸੋਨ 3 1। ਕੋਈ ਡਾਊਟ? ਕੋਈ ਡਾਊਟ ਨਹੀਂ ਹੋਣਾ, ਠੀਕ ਹੈ ਜੀ। ਹੁਣ ਮੈਨੂੰ ਇੱਕ ਗੱਲ ਦੱਸੋ, ਆ ਮੇਰੇ ਕੋਲ n ਟਰਮਸ ਨੇ, ਤਾਂ ਇੱਥੋਂ ਮੇਰੇ ਕੋਲ 2 ਮੈਂ ਬਾਹਰ ਕੱਢਾਂ ਤਾਂ ਕਿੰਨਾ ਬਾਹਰ ਆ ਜਾਏਗਾ? 2 ਰੇਸਟ ਪਾਵਰ n ਆ ਜਾਏਗਾ ਬਾਹਰ, ਇੱਥੋਂ 2 ਰੇਸਟ ਪਾਵਰ n ਆ ਗਿਆ, ਅੰਦਰ ਕੀ ਰਹਿ ਗਿਆ ਜੀ? n n ਮਾਈਨਸ 1 ਅਪ ਟੂ ਸੋਨ 2 ਇੰਟੂ 1 ਤੱਕ ਰਹਿ ਗਿਆ, ਠੀਕ ਹੈ। ਇਸ ਨੂੰ ਮੈਂ ਸੇਮ ਏਜ ਇਟ ਇਜ਼ ਹੀ ਰੱਖਿਆ, ਵੇਟ, ਇਸ ਨੂੰ ਏਜ ਇਟ ਇਜ਼ ਹੀ ਰੱਖਣਾ ਹੈ, ਇੱਥੇ ਏਜ ਇਟ ਇਜ਼ ਹੀ ਆ ਗਿਆ, ਠੀਕ ਹੈ। ਹੁਣ ਦੇਖੋ, ਆਹ ਮੇਰੇ ਕੋਲ ਕੀ ਬਣ ਰਿਹਾ?
एन फैक्टोरियल बन रहा कि नहीं बन रहा? बन रहा है ना। की वैल्यू आएगी 2^n इंटू एन फैक्टोरियल इंटू 1, 3, 5 अप टू सोन 2n-1 वाली ऑप्शन बन गई ना। केड़ी ऑप्शन बन रही है? केड़ी ऑप्शन बन रही है? आ वाली ऑप्शन बन रही है ना। तो ऑप्शन नंबर बी थोड़ा बिल्कुल करेक्ट हो गया जी, ऑप्शन नंबर बी। चलो मैं तुम्हें इसमें क्लीयर करके बोर्ड साफ करके दोबारा तो करा दिनी है। लगता है मैं समझ नहीं आया ना तुम। मेरे को दिता से इन्होंने दिता से 2n फैक्टोरियल, ठीक है। मैं की किया 2n फैक्टोरियल ओपन किया, मेरे को बनेगा 2n 2n-1 2n-2 अप टू सोन 4, 3, 2, 1 आ चीज़ बनेगी। मैं इवन अलग कर ले 2n 2n-2 अप टू सोन, क्योंकि देखो इतने किन्ने नंबर है 2n है, मतलब n नंबर इवन n नंबर ओड। इतने किन्ना बन गया जी 4, 2। इतने मेरे को बच गया, इतने बच गया जी 2n-1 अप टू सोन 3, 1। इतने अंदरों मैं 2 कॉमन कटा था, 2^n बाहर आ गया। इतने की रह गया n 1 अप टू सोन 2 × 1 रह गया। इधर सेम इसमें उल्टा करके लिखता 1, 3, 5, क्योंकि मल्टीप्लाई के अंदर है, किसी भी तरह लिख सकते हैं, कोई दिक्कत है नहीं है। तो आ मेरे को बन गया, आ बन गया 2^n, आ मेरे को किसकी वैल्यू है? एन फैक्टोरियल की वैल्यू है। हाँ जी, एन फैक्टोरियल की वैल्यू है। अंदर की रह गया 1, 3, 5 अप टू सोन 2n-1। तो मेरे को आ कि ऑप्शन बन रही थी? बी ऑप्शन बन रही थी। तो इसका आंसर क्या आ जाना सी? ऑप्शन नंबर बी आ जाना सी। तो आज जी अपने को फैक्टोरियल बारे डिस्कशन जी मैं की है, तो इस तरह आप फैक्टोरियल जरा जी सोल्व कर सकते हाँ, ठीक है। मेन चीज़ की याद रखनी है, 0 फैक्टोरियल की वैल्यू की होंगी है? 1 होंगी है। 0 फैक्टोरियल को 0 ना लिख दो, 0 फैक्टोरियल की वैल्यू की होंगी है जी? 1 होंगी है। देखियो एक गल और कि जेड़ा फैक्टोरियल है आ ना तो जी फैक्टोरियल नैगेटिव इंटीजर का आप फैक्टोरियल जरा जी नहीं डिफाइन कर सकते, आप फैक्टोरियल जरा जी आप होल नंबर का ही डिफाइन करते हाँ। हाँ जी, हूँ आप पहुँचते हैं, हूँ आप अगे गल करते हैं एफ पी सी बारे। वट इज़ एफ पी सी? फंडामेंटल प्रिंसिपल ऑफ काउंटिंग। काउंटिंग का फंडामेंटल प्रिंसिपल की है उस बारे आप गल करिए तो अपने को बनेगा। देखो अपने को दो तरह के होंगे ने फंडामेंटल प्रिंसिपल ऑफ काउंटिंग, आप दो तरह की चीज़ें दिता है, दो कम दो ऑपरेशन दिता है। एक तो दिता मल्टीप्लीकेशन, दूजी दिता एडिशन की। पहला तो डेफिनेशन समझा दें फिर एग्जाम्पल दवाऊंगा तो तुम्हें वध क्लीयर हो जाएगा। एडिशन तो मल्टीप्लीकेशन दो तरह की आपको प्रोसैस दिता है, कदों आप एडिशन करनी है कदों मल्टीप्लीकेशन करनी है, ठीक है जी। तो मैं तुम्हें दस दिनी हाँ एग्जाम्पल नाल दस दिनी हाँ, पहला डेफिनेशन लिखा दें। देखो मल्टीप्लीकेशन कदों करनी है? हाँ जी आप जी लिखिए मल्टीप्लीकेशन गुणा, हाँ जी मल्टीप्लाई के अंदर की होता है मल्टीप्लीकेशन प्रिंसिपल की कहता है कि इफ एन इवेंट कैन अकर इन एम डिफरेंट वेज एंड इफ करोसपोंडिंग टू ईच वे ऑफ अकरेंस ऑफ दिस इवेंट देर आर डिफरेंट वे ऑफ द सेकेंड इवेंट। कि थोड़े कोई दो इवेंट ने, किन्ने इवेंट ने? दो इवेंट ने, ठीक है। कोई भी दो इवेंट है थोड़े को, ठीक है। जे पहला इफ पहला इवेंट एम तरीके हो रहा है, दूजा एन तरीके हो रहा है, ठीक है। दैन जे दो ऑपरेशन इकट्ठे जो आप परफॉर्म करने हैं तो उसके टोटल वे किन्ने होंगे जी? उसके टोटल वे एम इंटू एन हो गए। देखो की कह रहा है कि एक इवेंट पहला इवेंट है, देखो की कह रहा है इफ इफ एन ऑपरेशन, इफ एन ऑपरेशन परफॉर्म्ड इन एम डिफरेंट वेज एम तरीके परफॉर्म किए एंड दैन ए सैकेंड, तो उस फिर उस बाद की है दैन ए सैकेंड ऑपरेशन, ए सैकेंड ऑपरेशन परफॉर्म्ड इन एन डिफरेंट वेज दैन
ਤਾਂ ਆਪਣੇ ਕੋਲ ਕੀ ਹੋਏਗਾ ਜੀ ਦੈਨ ਟੂ ਓਪਰੇਸ਼ਨ ਟੈਕ ਟੂਗੇਦਰ ਕੈਨ ਬੀ ਪਰਫੋਰਮ ਦੈਨ ਤਾਂ ਇਹ ਦੋਨੋਂ ਓਪਰੇਸ਼ਨ ਟੂ ਓਪਰੇਸ਼ਨ ਟੂਗੇਦਰ ਲਿਖ ਲਓ ਤੁਸੀਂ ਟੂਗੇਦਰ ਪਰਫੋਰਮਡ ਇਨ ਐਮ ਇਨ ਟੂ ਐਨ ਵੇਜ਼ ਕੀ ਹੈ ਐਮ ਗੁਣਾ ਐਨ ਤਰੀਕਿਆਂ ਦੇ ਅੰਦਰ ਦੋਨਾਂ ਨੂੰ ਇਕੱਠੀ ਪਰਫੋਰਮ ਆਪਾਂ ਕਰ ਸਕਦੇ ਹਾਂ ਕੀ ਕਹਿ ਰਿਹਾ ਕਿ ਤੁਸੀਂ ਦੋ ਕੰਮ ਕਰਨੇ ਨੇ ਦੋ ਓਪਰੇਸ਼ਨਾਂ ਕਰਨੇ ਨੇ ਦੋ ਓਪਰੇਸ਼ਨ ਉਹ ਓਪਰੇਸ਼ਨ ਨਹੀਂ ਕਿ ਮਰੀਜ਼ ਦਾ ਓਪਰੇਸ਼ਨ ਕਰਨਾ ਆਪਾਂ ਮੈਥਮੈਟਿਕਲ ਓਪਰੇਸ਼ਨ ਦੀ ਗੱਲ ਕਰ ਰਹੇ ਹਾਂ ਤੁਸੀਂ ਡਾਕਟਰ ਨਹੀਂ ਬਣਨ ਜਾ ਰਹੇ ਤੁਸੀਂ ਮਾਸਟਰ ਕੇਡਰ ਦੇਣ ਜਾ ਰਹੇ ਹੋ ਕਿ ਤੁਸੀਂ ਦੋ ਕੰਮ ਕਰਨੇ ਹੈ ਅਤੇ ਪਹਿਲੇ ਕੰਮ ਨੂੰ ਆਪਾਂ ਐਮ ਤਰੀਕਿਆਂ ਨਾਲ ਕਰ ਸਕਦੇ ਹਾਂ ਦੂਜੇ ਨੂੰ ਆਪਾਂ ਐਨ ਤਰੀਕਿਆਂ ਨਾਲ ਕਰ ਸਕਦੇ ਹਾਂ ਤਾਂ ਦੋਨਾਂ ਕੰਮਾਂ ਨੂੰ ਜੇ ਆਪਾਂ ਇਕੱਠਾ ਕਰਨਾ ਹੈ ਦੋਨੋਂ ਓਪਰੇਸ਼ਨ ਇਕੱਠੇ ਕਰਿਆ ਤਾਂ ਉਹਨਾਂ ਦੇ ਟੋਟਲ ਵੇਜ਼ ਕਿੰਨੇ ਬਣਨਗੇ ਉਹ ਉਹਨਾਂ ਦੀ ਗੁਣਾਂ ਦੇ ਬਰਾਬਰ ਬਣਨਗੇ ਕਿਸ ਦੇ ਬਰਾਬਰ ਬਣਨਗੇ ਜੀ ਉਹਨਾਂ ਦੀ ਮਲਟੀਪਲਾਈ ਦੇ ਬਰਾਬਰ ਬਣਨਗੇ ਠੀਕ ਹੈ ਜੇ ਆਪਾਂ ਅਦਰ ਡੈਫੀਨੇਸ਼ਨ ਕਹੀਏ ਤਾਂ ਇਵੇਂ ਕਹਿ ਸਕਦੇ ਹਾਂ ਲਿਖ ਲਓ ਤੁਸੀਂ ਨੋਟ ਕਰਿਆ ਤਾਂ ਇਫ ਐਨ ਇਵੈਂਟ ਕੈਨ ਅਕਰ ਇਨ ਐਮ ਡਿਫਰੈਂਟ ਵੇਜ਼ ਕਿ ਇੱਕ ਇਵੈਂਟ ਐਮ ਐਮ ਤਰੀਕਿਆਂ ਨਾਲ ਹੋ ਰਿਹਾ ਐਂਡ ਇਫ ਕਰੋਸਪੋਂਡਿੰਗ ਟੂ ਈਚ ਵੇ ਆਫ ਅਕਰੈਂਸ ਆਫ ਦਿਸ ਇਵੈਂਟ ਕਹਿੰਦੇ ਇਸ ਇਵੈਂਟ ਦੇ ਹਰੇਕ ਅਕਰੈਂਸ 'ਤੇ ਹਰੇਕ ਢੰਗ ਨਾਲ ਹੋਣ ਦੇ ਨਾਲ ਨਾਲ ਇੱਕ ਦੂਜਾ ਇਵੈਂਟ ਵੀ ਹੋ ਰਿਹਾ ਦੇਰ ਆਰ ਐਨ ਡਿਫਰੈਂਸ ਵੇ ਆਫ ਸੈਕਿੰਡ ਇਵੈਂਟ ਦੇਖੋ ਕਿ ਪਹਿਲਾ ਇਵੈਂਟ ਹੈ ਨਾ ਐਮ ਤਰੀਕਿਆਂ ਨਾਲ ਹੋ ਰਿਹਾ ਮੰਨ ਲਓ ਆਹ ਐਮ ਤਰੀਕੇ ਦੇ ਠੀਕ ਹੈ ਇੱਕ ਪਹਿਲਾ ਇਵੈਂਟ ਇੰਨੇ ਵੇਜ਼ ਨਾਲ ਹੋ ਰਿਹਾ ਕਹਿੰਦਾ ਇਸ ਇਹਨਾਂ ਤਰੀਕਿਆਂ ਦੇ ਹਰੇਕ ਓਪਰੇਸ਼ਨ ਦੇ ਨਾਲ ਇੱਕ ਦੂਜਾ ਇਵੈਂਟ ਹੋ ਰਿਹਾ ਹੈ ਇੱਕ ਦੂਜਾ ਇਵੈਂਟ ਐਨ ਵੇਜ਼ ਦੇ ਅੰਦਰ ਹੋ ਰਿਹਾ ਮੰਨ ਲਓ ਆ ਐਨ ਹੈ ਹਰੇਕ ਤਰੀਕੇ ਨਾਲ ਇੱਕ ਦੂਜਾ ਇਵੈਂਟ ਐਨ ਵੇਜ਼ ਦੇ ਅੰਦਰ ਹੋ ਰਿਹਾ ਹੈ ਹਰੇਕ ਇਵੈਂਟ ਨਾਲ ਦੂਜਾ ਇਵੈਂਟ ਐਨ ਵੇਜ਼ ਦੇ ਅੰਦਰ ਹੋ ਰਿਹਾ ਹੈ ਠੀਕ ਹੈ ਐਨ ਵੇਜ਼ ਦੇ ਅੰਦਰ ਹੋ ਰਿਹਾ ਤਾਂ ਕਹਿੰਦਾ ਟੋਟਲ ਨੰਬਰ ਆਫ ਵੇਜ਼ ਕਿੰਨੇ ਬਣ ਜਾਣਗੇ ਟੋਟਲ ਨੰਬਰ ਆਫ ਵੇਜ਼ ਕਹਿੰਦਾ ਦੋਨਾਂ ਦੀ ਪ੍ਰੋਡਕਟ ਬਣੇਗੀ ਕਿ ਆਹ 4 ਹੈ ਆਹ 3 ਹੈ ਤਾਂ 12 ਵੇਜ਼ ਬਣਨਗੇ ਗਿਣ ਲਓ 12 ਹੀ ਬਣਨਗੇ 3, 6, 9 ਅੱਛਾ 5 ਹੈ 15 ਬਣਨਗੇ ਸੋਰੀ 15 ਕਿੰਨੇ ਬਣਨਗੇ ਜੀ 15 ਬਣਨਗੇ ਆਹ ਛੋਟਾ ਸੀ ਤਾਂ ਆਪਾਂ ਇਵੇਂ ਲਿਖ ਕੇ ਦੇਖ ਲਿਆ ਆਹ ਛੋਟਾ ਸੀ ਤਾਂ ਮੈਂ ਤੁਹਾਨੂੰ ਇਵੇਂ ਲਿਖ ਕੇ ਸਮਝਾਤਾ ਮਲਟੀਪਲੀਕੇਸ਼ਨ ਲਈ ਪਰ ਜੇ ਵੱਡੇ ਨੰਬਰ ਆ ਜਾਣ ਤਾਂ ਫਿਰ ਆਪਾਂ ਇੰਨੇ ਨੰਬਰ ਨੂੰ ਰੀਪ੍ਰਜੈਂਟ ਨਹੀਂ ਕਰ ਸਕਦੇ ਨਾ ਪ੍ਰੈਕਟੀਕਲੀ ਤਾਂ ਉਹਦੇ ਲਈ ਆਪਾਂ ਨੂੰ ਆਹ ਫਾਰਮੂਲਾ ਦਿੱਤਾ ਗਿਆ ਕਿ ਕੋਈ ਇੱਕ ਪਹਿਲਾ ਇਵੈਂਟ ਹੋ ਰਿਹਾ ਹੈ ਜਿਹੜਾ ਕਿ ਐਮ ਤਰੀਕਿਆਂ ਨਾਲ ਹੋ ਰਿਹਾ ਹੈ ਅਤੇ ਦੂਜਾ ਇਵੈਂਟ ਐਨ ਤਰੀਕਿਆਂ ਨਾਲ ਹੋ ਰਿਹਾ ਹੈ ਤਾਂ ਪਹਿਲੇ ਇਵੈਂਟ 'ਤੇ ਦੋਨੋਂ ਇਵੈਂਟ 'ਚ ਆਪਾਂ ਇਕੱਠੇ ਓਪਰੇਸ਼ਨ ਕਰਾਂਗੇ ਤਾਂ ਉਹ ਐਮ ਗੁਣਾ ਐਨ ਤਰੀਕਿਆਂ ਨਾਲ ਹੋ ਜਾਣਗੇ ਐਮ ਗੁਣਾ ਐਨ ਤਰੀਕਿਆਂ ਨਾਲ ਹੋ ਜਾਣਗੇ ਦੇਖੋ ਇਸ ਦੇ ਨਾਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ ਕੋਈ ਸੋਚਦੇ ਹਾਂ ਚਲੋ ਕੱਪੜਿਆਂ ਦਾ ਤੁਹਾਨੂੰ ਕਾਫੀ ਸ਼ੌਂਕ ਹੁੰਦਾ ਠੀਕ ਹੈ ਗਰਲਸ ਨੂੰ ਮੰਨ ਲਓ ਗਰਲਸ ਕੋਲ ਤੁਸੀਂ ਤੁਹਾਡੇ ਕੋਲ ਜੀਨਸ ਟੋਪ ਨੇ ਠੀਕ ਹੈ ਤੁਹਾਡੇ ਕੋਲ ਮੰਨ ਲੈਂਦੇ ਹਾਂ 7 ਜੀਨਸ ਨੇ ਠੀਕ ਹੈ 6 ਟੋਪ ਨੇ ਤਾਂ ਤੁਸੀਂ ਕਿੰਨੀ ਡਰੈਸ ਬਣਾ ਸਕਦੇ ਹੋ ਕੁੜੀਆਂ ਦੱਸੋ ਕਮੈਂਟ ਕਰੋ ਟੋਟਲ ਕਿੰਨੇ ਟਾਈਪ ਨਾਲ ਆਪਾਂ ਤੁਸੀਂ ਇਹਨਾਂ ਜੀਨਸ ਅਤੇ ਟੋਪਸ ਨੂੰ ਯੂਜ਼ ਕਰਕੇ ਪਾ ਸਕਦੇ ਹੋ ਕਿੰਨੇ ਤਰੀਕੇ ਨਾਲ ਤੁਸੀਂ ਇਹ ਜੀਨ ਅਤੇ ਟੋਪ ਪਾ ਸਕਦੇ ਹੋ ਦੱਸੋ ਜੀ ਕਮੈਂਟ ਸੈਕਸ਼ਨ ਅੰਦਰ ਕਮੈਂਟ ਕਰਕੇ ਦੱਸੋ ਕਿੰਨੇ ਵੱਖ ਵੱਖ ਡਿਫਰੈਂਟ ਵੇਜ਼ ਨਾਲ ਤੁਸੀਂ ਜੀਨ ਟੋਪ ਨੂੰ ਪਹਿਨ ਸਕਦੇ ਹੋ ਕੈਰੀ ਕਰ ਸਕਦੇ ਹੋ ਕਿੰਨੀਆਂ ਡਰੈਸਾਂ ਤੁਹਾਡੇ ਕੋਲ 7 ਪੈਂਟਾਂ ਅਤੇ 6 ਟੋਪਸ ਨਾਲ ਬਣ ਜਾਣਗੀਆਂ ਹਾਂਜੀ ਤਾਂ ਦੇਖੋ ਮੰਨ ਲਓ ਤੁਹਾਡੇ ਕੋਲ 7 ਜੀਨਸ ਨੇ ਪ੍ਰੈਕਟੀਕਲੀ ਸਮਝਾ ਦਿੰਦੇ ਹਾਂ ਫਿਰ ਤੁਹਾਨੂੰ ਇੱਕ ਮੰਨ ਲਓ ਗੈਲੈਂਸ ਹੈ ਇੱਕ ਟਰਾਊਜ਼ਰ ਵਾਲੀ ਹੈ ਠੀਕ ਹੈ ਇੱਕ ਸਟਰੇਟ ਹੈ 7 ਤਾਂ ਹੋਣੀਆਂ ਨਹੀਂ ਮੇਰੇ ਕੋਲ ਇੱਕ ਨੇਰੋ ਹੈ ਇੱਕ ਬੈਲ ਬੋਟਮ ਹੈ ਠੀਕ ਹੈ 5 ਹੀ ਹੋਈਆਂ ਇੱਕ ਲੂਜ਼ ਫਿੱਟ ਹੈ ਚਲੋ ਆਪਾਂ ਐਵੇਂ ਨਾਮ ਹੀ ਆਪਦੀ ਮਰਜ਼ੀ ਕਰਦੇ ਇੱਕ ਲੂਜ਼ ਫਿੱਟ ਹੈ ਇੱਕ ਐਂਕਲ ਲੈਂਥ ਹੈ ਠੀਕ ਹੈ ਇਹ ਤੁਹਾਡੇ ਕੋਲ ਕਿੰਨੀ ਹੋ ਗਿਆ 7 ਪੈਂਟਾਂ ਨੇ ਹੁਣ 7 ਪੈਂਟਾਂ ਨਾਲ ਤੁਹਾਡੇ ਕੋਲ 6 ਟੋਪ ਹੈ ਤਾਂ ਮਤਲਬ ਗੈਲੈਂਸ ਨਾਲ 6 ਦੇ 6 ਟੋਪ ਪਾ ਸਕਦੇ ਹੋ 6 ਦੇ 6 ਟੋਪ ਪਾ ਸਕਦੇ ਹੋ ਹੁਣ ਟੋਪ ਦੇ ਟਾਈਪ ਮੈਂ ਲਿਖਣੀ 6 ਦੇ 6 ਟੋਪ 6 ਨੇ ਟਰਾਊਜ਼ਰ ਨਾਲ 6 ਦੇ 6 ਟੋਪ ਪਾ ਲੇ ਸਟਰੇਟ ਨਾਲ 6 ਟੋਪ ਪਾ ਕੇ 6 ਡਰੈਸਾਂ ਉਹ ਬਣੀਆਂ ਨੇਰੋ ਨਾਲ 6 ਟੋਪ ਪਾ ਕੇ 6 ਡਰੈਸਾਂ ਬਣੀਆਂ ਇਹਦੇ ਨਾਲ 6 ਪਾ ਲਿਆ ਬਣ ਗਏ ਟੋਟਲ ਕਿੰਨੇ ਬਣ ਗਏ 18, 24, 30, 36 ਅਤੇ 42 ਟੋਟਲ ਨੰਬਰ ਆਫ ਵੇਜ਼ ਕਿੰਨੇ ਬਣ ਗਏ ਜੀ ਇਹਨਾਂ ਦੋਨਾਂ ਦੀ ਮਲਟੀਪਲਾਈ ਦੇ ਬਰਾਬਰ 7 × 6 ਕਿੰਨੇ ਆ ਗਏ ਜੀ 42 ਆ ਗਏ 42 ਨੰਬਰ ਆਫ ਵੇਜ਼ ਨਾਲ ਤੁਹਾਡੇ ਕੋਲ 7 ਜੀਨ ਲਿਆਓ 6 ਟੋਪ ਲਿਓ 42 ਡਰੈਸਾਂ ਬਣ ਜਾਣਗੀਆਂ ਠੀਕ ਹੈ ਨਾ ਤਾਂ ਜ਼ਿਆਦਾ ਪੈਸੇ ਨਾ ਖਰਚ ਕਰਿਆ ਕਰੋ ਅਲਮਾਰੀਆਂ ਤੁਹਾਡੀਆਂ ਭਰੀਆਂ ਰਹਿੰਦੀਆਂ ਨੇ ਚਲੋ ਮੈਂ ਮੇਰਾ ਨਾਮ ਵੀ ਅੰਦਰ ਇਨਕਲੂਡ ਕਰਿਆ ਅਲਮਾਰੀਆਂ ਭਰੀਆਂ ਰਹਿੰਦੀਆਂ ਨੇ ਪਰ ਕਿਤੇ ਜਾਈਏ ਤਾਂ ਸਾਡੇ ਕੋਲ ਕੱਪੜੇ ਨਹੀਂ ਹੈ ਤਾਂ ਤੁਸੀਂ ਦੇਖੋ 7 ਜੀਨ 6 ਟੋਪ ਲਏ ਹੈ ਠੀਕ ਹੈ
ਕਿੰਨੀਆਂ ਡਰੈਸਾਂ ਬਣੀਆਂ 42 ਡਰੈਸਾਂ ਇੱਕ ਮਹੀਨੇ ਤੋਂ ਉੱਪਰ ਵੀ ਤੂੰ ਇੱਕ ਮਹੀਨੇ ਕੀ 42 ਦਿਨ ਤੁਸੀਂ ਲਗਾਤਾਰ ਨਵੇਂ ਅਲੱਗ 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 ਬਣ ਕੇ ਜਾ ਸਕਦੇ ਹੋ ਠੀਕ ਹੈ ਤਾਂ ਇਹ ਟੋਟਲ ਆਪ ਲੋਕ ਕਿੰਨੇ ਬਣ ਗਏ ਜੀ 42 ਵੇਜ਼ ਬਣ ਗਏ 42 ਤਾਂ ਇਹ ਅੱਜ ਮਲਟੀਪਲੀਕੇਸ਼ਨ ਦਾ ਕੀ ਹੈ ਮਲਟੀਪਲੀਕੇਸ਼ਨ ਪ੍ਰਿੰਸੀਪਲ ਹੈ ਫੰਡਾਮੈਂਟਲ ਪ੍ਰਿੰਸੀਪਲ ਆਫ ਕਾਊਂਟਿੰਗ ਦੇ ਅੰਦਰ ਮਲਟੀਪਲਾਈ ਕਦੋਂ ਕਰਨਾ ਹੈ ਧਿਆਨ ਰੱਖਣਾ ਕਦੋਂ ਕਰਨਾ ਹੈ ਜਦੋਂ ਤੁਹਾਡੇ ਕੋਲ ਦੋ ਡਿਫਰੈਂਟ ਇਵੈਂਟ ਨੇ ਅਤੇ ਪਹਿਲਾ ਇਵੈਂਟ ਅਲੱਗ ਹੋ ਰਿਹਾ ਦੂਜਾ ਇਵੈਂਟ ਅਲੱਗ ਹੋ ਰਿਹਾ ਅਤੇ ਦੋਨੋਂ ਇਵੈਂਟ ਨੂੰ ਇਕੱਠੇ ਆਪਾਂ ਕਰ ਦਈਏ ਟੁਗੇਦਰ ਕਰਨਾ ਹੋਵੇ ਦੋਨਾਂ ਨੂੰ ਇਕੱਠਾ ਕਰਨਾ ਹੋਵੇਗਾ ਇਵੈਂਟ ਦੋਨੋਂ ਇਵੈਂਟ ਇਕੱਠੇ ਹੋ ਸਕਦੇ ਨੇ ਤਾਂ ਆਪਾਂ ਨੂੰ ਉਹਦੇ ਅੰਦਰ ਕੀ ਕਰਦੇ ਹਾਂ ਮਲਟੀਪਲਾਈ ਕਰਦੇ ਦੋਨੋਂ ਇਵੈਂਟ ਇਕੱਠੇ ਹੋ ਸਕਦੇ ਨੇ ਇੱਕ ਹੋਰ ਇਗਜ਼ਾਮਪਲ ਲੈ ਲੈਂਦੇ ਹਾਂ ਥੋੜ੍ਹੀ ਜਿਹੀ ਡਿਫਰੈਂਟ ਲੈ ਲੈਂਦੇ ਹਾਂ ਇੱਕ ਹੋਲ ਹਾਊਸ ਦੇ 6 ਗੇਟ ਨੇ ਇਹ ਹੋਲ ਹੈ 6 ਗੇਟ ਕਹਿੰਦਾ 6 ਗੇਟ ਨੇ ਠੀਕ ਹੈ ਇਨ ਹਾਊ ਮੈਨੀ ਵੇਜ਼ ਕਹਿੰਦੇ ਮੈਨ ਪੁੱਛਿਆ ਕੀ ਹੈ ਇਨ ਹਾਊ ਮੈਨੀ ਵੇਜ਼ ਇਨ ਹਾਊ ਮੈਨੀ ਵੇਜ਼ ਕਹਿੰਦੇ ਮੈਨ ਐਂਟਰ ਐਂਟਰ ਦੀ ਹੋਲ ਥਰੂ ਵਨ ਗੇਟ ਐਂਡ ਕਮ ਆਊਟ ਥਰੂ ਏ ਡਿਫਰੈਂਟ ਗੇਟ ਹੁਣ ਧਿਆਨ ਰੱਖਿਓ ਕਮ ਆਊਟ ਥਰੂ ਏ ਡਿਫਰੈਂਟ ਗੇਟ ਹੈ ਇਹਦੇ ਅੰਦਰ ਵੀ ਮਲਟੀਪਲਾਈ ਆਹ ਮੰਨ ਲੈਂਦੇ ਹੋਲ ਹੈ ਇਹਦੇ 6 ਦਰਵਾਜ਼ੇ ਨੇ 1 2 3 4 ਆ ਹੋਲ ਬਣਾ ਲਿਆ 1 2 3 4 6 ਹੋ ਗਏ ਨਾ ਆ 6 ਦਰਵਾਜ਼ੇ ਨੇ ਕਹਿੰਦਾ ਇਸ ਹੋਲ ਦੇ ਅੰਦਰ ਪਹਿਲਾਂ ਦੇਖੋ ਕਹਿੰਦਾ ਉਹ ਐਂਟਰ ਕਰਦਾ 6 ਦਰਵਾਜ਼ੇ ਦੇ ਅੰਦਰ ਐਂਟਰ ਕਰਦਾ ਕਿਸੇ ਦੇ ਅੰਦਰ ਵੀ ਕਰ ਸਕਦਾ ਤਾਂ ਟੋਟਲ ਵੇਜ਼ ਕਿੰਨੇ ਨੇ ਉਹ 6 ਦੇ ਅੰਦਰ ਉਹਦੇ ਕੋਲ ਕਿੰਨੇ ਆਪਸ਼ਨਸ ਨੇ ਦਰਵਾਜ਼ੇ ਚੁਣਨ ਦੀ 6 ਆਪਸ਼ਨਸ ਨੇ ਕਹਿੰਦਾ ਬਾਹਰ ਨਿਕਲਣਾ ਇੱਕ ਡਿਫਰੈਂਟ ਤੋਂ ਇਹਦਾ ਮਤਲਬ ਪਹਿਲਾਂ ਤਾਂ ਉਹਦੇ ਕੋਲ 6 ਆਪਸ਼ਨ ਸੀ ਹੁਣ ਉਦੋਂ ਉਹ ਉਸ ਜੇ ਉਹ ਪਹਿਲੇ ਗੇਟ ਤੋਂ ਬੜਿਆ ਨਾ ਤਾਂ ਹੁਣ ਪਹਿਲੇ ਗੇਟ ਤੋਂ ਬਾਹਰ ਨਹੀਂ ਨਿਕਲ ਸਕਦਾ ਆਪਸ਼ਨਸ ਕਿੰਨੇ ਰਹੇ ਪਿੱਛੇ 5 ਤਾਂ ਟੋਟਲ ਕਿੰਨੇ ਵੇਜ ਦੇ ਅੰਦਰ ਅੰਦਰ ਬਾਹਰ ਆ ਸਕਦਾ ਹੈ 6 × 5 30 ਵੇਜ ਦੇ ਅੰਦਰ ਆ ਸਕਦਾ ਹੈ 30 ਤਰੀਕਿਆਂ ਨਾਲ ਉਹ ਅੰਦਰ ਬਾਹਰ ਹੋ ਸਕਦਾ ਹੈ ਟੋਟਲ ਕਿੰਨੇ ਵੇਜ ਨੇ 30 ਤਰੀਕਿਆਂ ਨਾਲ ਕੀ ਹੈ ਜੋ ਆਪਣੇ ਕੋਲ ਅੰਦਰ ਬਾਹਰ ਹੋ ਸਕਦਾ ਹੈ ਇੱਕ ਐਗਜ਼ਾਮਪਲ ਹੋਰ ਲੈ ਕੇ ਸਮਝਾ ਦਿੰਦੀ ਹਾਂ ਤੁਹਾਨੂੰ ਕਹਿੰਦਾ ਕਿ ਦੇਰ ਆਰ 3 ਸਟੇਸ਼ਨ ਏ ਬੀ ਸੀ 3 ਸਟੇਸ਼ਨ ਨੇ ਏ ਬੀ ਸੀ 3 ਸਟੇਸ਼ਨਸ ਨੇ ਏ ਬੀ ਸੀ ਚਲੋ ਆਪਾਂ ਇੱਥੇ ਬਣਾ ਲੈਂਦੇ ਹਾਂ ਆਹ ਸਟੇਸ਼ਨ ਏ ਹੈ ਆਹ ਸਟੇਸ਼ਨ ਬੀ ਹੈ ਤੀਜਾ ਸਟੇਸ਼ਨ ਸੀ ਹੈ ਕਹਿੰਦੇ 3 ਸਟੇਸ਼ਨ ਨੇ ਏ ਬੀ ਸੀ ਕੀ ਕਹਿ ਰਿਹਾ ਕਹਿੰਦੇ ਦੇਰ ਆਰ 7 ਰੂਟਸ ਫਰੋਮ ਗੋਇੰਗ ਏ ਸਟੇਸ਼ਨ ਟੂ ਬੀ ਸਟੇਸ਼ਨ ਕਹਿੰਦੇ ਇੱਥੋਂ ਇੱਥੇ ਤੱਕ ਜਾਣ ਲਈ 7 ਰੂਟ ਨੇ 7 ਤਰ੍ਹਾਂ ਦੇ ਰੂਟਸ ਨੇ ਓਕੇ ਜੀ ਬੀ 7 ਰੂਟਸ ਫਰੋਮ ਏ ਟੂ ਬੀ ਐਂਡ 4 ਰੂਟਸ ਫਰੋਮ ਬੀ ਟੂ ਸੀ ਕਹਿੰਦਾ ਬੀ ਟੂ ਸੀ ਤੱਕ ਜਾਣ ਲਈ 4 ਰੂਟ ਨੇ ਠੀਕ ਹੈ ਜੀ ਐਂਡ ਫਾਈਂਡ ਦੀ ਨੰਬਰ ਆਫ ਡਿਫਰੈਂਟ ਵੇਜ਼ ਥਰੂ ਵਿੱਚ ਏ ਪਰਸਨ ਕੈਨ ਗੋ ਫਰੋਮ ਏ ਟੂ ਸੀ ਵਾਇਆ ਬੀ ਕਹਿੰਦਾ ਉਹ ਨੰਬਰ ਪਤਾ ਕਰੋ ਜਿੱਥੋਂ ਬੰਦਾ ਏ ਟੂ ਸੀ ਜਾਏਗਾ ਜਾਣਾ ਤਾਂ ਉਹਨੇ ਏ ਟੂ ਸੀ ਹੈ ਪਰ ਵਾਇਆ ਬੀ ਬੀ ਦੇ ਅੰਦਰੋਂ ਹੋ ਕੇ ਜਾਏਗਾ ਪਰ ਜਾਏਗਾ ਕਿੱਥੋਂ ਬੀ ਉਹਦੇ ਵਿਚਕਾਰ ਐਗਜਿਸਟ ਜ਼ਰੂਰ ਕਰਨਾ ਚਾਹੀਦਾ ਹੈ ਕਹਿੰਦਾ ਏ ਤੋਂ ਬੀ ਤੱਕ ਜਾਣ ਦੇ 7 ਰਾਹ ਨੇ ਅਤੇ 4 ਬੀ ਤੋਂ ਸੀ ਤੱਕ ਜਾਣਦੇ ਨੇ ਅਤੇ ਕਹਿੰਦਾ ਟੋਟਲ ਕਿੰਨੇ ਰਸਤਿਆਂ ਦੁਆਰਾ ਆਹ ਜਿਹੜਾ ਸੀ ਤੱਕ ਪਹੁੰਚ ਸਕਦਾ ਅਤੇ ਵਿੱਚੇ ਬੀ ਇਨਕਲੂਡ ਹੋਵੇ ਐਵੇਂ ਨਹੀਂ ਕਿ ਬਾਹਰੋਂ ਸਿੱਧਾ ਨਿਕਲ ਗਿਆ ਬੀ ਇਨਕਲੂਡ ਹੋਣਾ ਚਾਹੀਦਾ ਹੁਣ ਆਪਣੇ ਕੋਲ ਏ ਟੂ ਬੀ ਕਿੰਨੇ ਸੀ 7 ਸੀ ਮੈਂ 7 ਲਾਈਨਾਂ ਲਗਾਉਣਾ 6 ਅਤੇ 7 ਇਹ 7 ਤਰੀਕੇ ਨਾਲ ਪਹਿਲਾਂ ਬੀ ਤੱਕ ਪਹੁੰਚ ਸਕਦਾ ਇਹ 7 ਤਰੀਕੇ ਬਣ ਗਏ ਹੁਣ ਇਹਨਾਂ 7 ਦੇ ਨਾਲ ਅੱਗੇ ਕਿੰਨੇ ਨੇ ਬੀ ਤੋਂ ਸੀ ਤੱਕ ਜਾਂਦੇ 4 ਰੂਟ ਨੇ 4 ਰੂਟ ਨੇ ਹੁਣ ਮੈਨੂੰ ਗੱਲ ਦੱਸੋ ਪਹਿਲਾਂ ਇਸ ਰਸਤੇ ਰਾਹੀਂ ਗਿਆ ਤਾਂ ਅੱਗੇ ਕਿੰਨੇ ਆਪਸ਼ਨਾਂ ਬਣ ਰਹੀਆਂ 4 ਬਣ ਰਹੀਆਂ ਨੇ ਤਾਂ ਪਹਿਲੀ 4 ਆਪਸ਼ਨਾਂ ਇਹ ਹੋ ਗਏ ਪਹਿਲੇ ਨਾਲ 4 ਰਸਤੇ ਨਿਕਲ ਗਏ ਐਵੇਂ ਦੂਜੇ ਲਾਈਨ ਨਾਲ 4 ਰਸਤੇ ਨਿਕਲ ਗਏ ਐਵੇਂ ਤੀਜੇ ਨਾਲ 4 ਨਿਕਲ ਗਏ 4 4 4 4 ਦੀ ਆਪਸ਼ਨ ਆਪਣੇ ਕੋਲ ਹਰੇਕ ਨਾਲ ਆ ਰਹੀ ਹੈ ਟੋਟਲ ਕਿੰਨੇ ਹੋ ਗਏ ਜਿਵੇਂ 7 × 4 28 ਵੇਜ਼ ਉਹੀ ਮਲਟੀਪਲਾਈ ਵਾਲਾ ਕਨਸੈਪਟ ਲੱਗਣਾ ਹੈ ਕਿਉਂਕਿ ਇਹ ਦੋਨੋਂ ਚੀਜ਼ਾਂ ਇਕੱਠੀਆਂ ਹੋ ਸਕਦੀਆਂ ਨੇ ਪੋਸੀਬਲ ਹੈਗੀਆਂ ਨੇ ਤਾਂ ਟੋਟਲ ਵੇਜ਼ ਕਿੰਨੇ ਬਣਨਗੇ ਜੀ 28 ਤਰੀਕਿਆਂ ਨਾਲ ਉਹ ਜਾ ਸਕਦਾ ਹੈ ਹੁਣ ਸਮਝ ਆ ਗਿਆ ਹੋਏਗਾ ਜ਼ਰੂਰ ਆ ਗਿਆ ਹੋਏਗਾ ਜੇ ਨਹੀਂ ਆਇਆ ਤਾਂ ਕਮੈਂਟ ਕਰ ਦਿਓ ਦੁਬਾਰਾ ਸਮਝਾ ਦਿੰਦੇ ਹਾਂ ਦੂਜਾ ਕਿਹੜਾ ਜੀ ਦੂਜਾ ਆਪਣੇ ਕੋਲ ਐਡੀਸ਼ਨ ਪ੍ਰਿੰਸੀਪਲ
ਆਪਾਂ ਨੂੰ ਐਡੀਸ਼ਨ ਕਦੋਂ ਕਰਨਾ ਪੈਂਦਾ ਹੈ ਵੇਸ ਫਾਈਂਡ ਕਰਨ ਲਈ? ਗੁਣਾ ਤਾਂ ਪਤਾ ਲੱਗਿਆ ਕਿ ਦੋ ਚੀਜ਼ਾਂ ਨੇ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਨੇ, ਤਾਂ ਟੋਟਲ ਨੰਬਰ ਆਫ ਵੇਸ ਕਰਨਾ ਹੈ, ਤਾਂ ਦੋਨਾਂ ਦੇ ਨੰਬਰ ਆਫ ਵੇਸ ਨੂੰ ਆਪਾਂ ਮਲਟੀਪਲਾਈ ਕਰ ਦੇਣਾ ਕਿ ਕਿੰਨੇ ਨੰਬਰ ਆਫ ਵੇਸ ਦੇ ਅੰਦਰ ਦੋਨੋਂ ਕੰਮ ਹੋ ਸਕਦੇ ਨੇ। ਹੁਣ ਐਡੀਸ਼ਨ ਪ੍ਰਿੰਸੀਪਲ ਦੀ ਲੋੜ ਕਦੋਂ ਪੈਂਦੀ ਹੈ, ਕਦੋਂ ਆਪਾਂ ਲਗਾਉਂਦੇ ਹਾਂ ਜੀ ਐਡੀਸ਼ਨ ਪ੍ਰਿੰਸੀਪਲ? ਦੇਖਦੇ ਹਾਂ। ਹਾਂਜੀ, ਐਡੀਸ਼ਨ ਪ੍ਰਿੰਸੀਪਲ ਦੀ ਪਹਿਲਾਂ ਡੈਫੀਨੇਸ਼ਨ ਲਿਖ ਲਓ। ਕਿਨ ਇਨ ਏ ਇਨ ਐਨ ਓਪਰੇਸ਼ਨ ਕੈਨ ਬੀ ਪਰਫੋਰਮਡ। ਦੇਖੋ, ਚਲੋ ਪ੍ਰੋਪਰ ਲਿਖਾਈ ਦਿੰਦੇ ਹਾਂ। ਇਫ ਐਨ ਓਪਰੇਸ਼ਨ ਪਰਫੋਰਮਡ ਇਨ, ਪਤਾ ਜਦੋਂ ਤੁਹਾਨੂੰ ਨਾ ਬੇਸਿਕ ਬੇਸਿਕ ਚੀਜ਼ਾਂ ਕਲੀਅਰ ਹੋਣਗੀਆਂ, ਮਲਟੀਪਲਾਈ ਦਾ, ਐਡੀਸ਼ਨ ਦਾ, ਪਤਾ ਪਰਮੋਟੇਸ਼ਨ ਕੰਬੀਨੇਸ਼ਨ ਹੈਗਾ, ਬੜਾ ਸੌਖਾ, ਦੋ ਫਾਰਮੂਲੇ ਉਹਨਾਂ ਨਾਲ ਸਾਰਾ ਕੁਝ ਸੋਲਵ ਹੋ ਜਾਂਦਾ। ਪਰ ਦਿੱਕਤ ਕਿਤੇ ਰਹਿੰਦੀ ਹੈ, ਪੇਪਰ 'ਤੇ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਕਿ ਹੁਣ ਇੱਥੇ ਪਰਮੋਟੇਸ਼ਨ ਲੱਗੇਗੀ, ਕੰਬੀਨੇਸ਼ਨ ਲੱਗੇਗਾ। ਇਹ ਕਨਫਿਊਜ਼ਨ ਦੂਰ ਕਰਨ ਲਈ ਤੁਹਾਨੂੰ ਬਿਲਕੁਲ 0 ਪੁਆਇੰਟ ਤੋਂ ਨੌਲੇਜ ਹੋਣੀ ਜ਼ਰੂਰੀ ਹੈ। ਇਸ ਲਈ ਮੈਂ ਤੁਹਾਨੂੰ ਐਡੀਸ਼ਨ ਪ੍ਰਿੰਸੀਪਲ ਆ ਦੋਨੋਂ ਕਰਾ ਰਹੀ ਹਾਂ। ਕੀ ਕਹਿ ਰਿਹਾ, ਕਹਿੰਦੇ ਇਫ ਐਨ ਓਪਰੇਸ਼ਨ ਪਰਫੋਰਮਡ ਇਨ ਐਮ ਡਿਫਰੈਂਟ ਵੇਜ਼, ਐਮ ਡਿਫਰੈਂਟ ਵੇਜ਼ ਵਿਚ ਐਂਡ ਅਨਦਰ ਓਪਰੇਸ਼ਨ, ਇੱਕ ਹੋਰ ਓਪਰੇਸ਼ਨ ਹੈ ਐਂਡ ਅਨਦਰ ਓਪਰੇਸ਼ਨ ਇੱਕ ਹੋਰ ਓਪਰੇਸ਼ਨ ਹੈ ਵਿਚ ਇਜ਼ ਇੰਡੀਪੈਂਡੈਂਟ ਫਾਰ ਦੀ ਫਸਟ ਓਪਰੇਸ਼ਨ, ਜਿਹੜੀ ਕਿ ਪਹਿਲੀ ਲਈ ਇੰਡੀਪੈਂਡੈਂਟ ਹੈ, ਵਿਚ ਇਜ਼ ਇੰਡੀਪੈਂਡੈਂਟ ਇੰਡੀਪੈਂਡੈਂਟ ਫਾਰ ਫਸਟ ਓਪਰੇਸ਼ਨ, ਪਹਿਲੀ ਓਪਰੇਸ਼ਨ ਲਈ ਉਹ ਕੀ ਹੈ, ਇੰਡੀਪੈਂਡੈਂਟ ਹੈ ਕੈਨ ਪਰਫੋਰਮਡ ਇਨ ਐਨ ਵੇਜ਼, ਕੈਨ ਪਰਫੋਰਮਡ, ਕਹਿੰਦੇ ਇਸ ਨੂੰ ਆਪਾਂ ਇਹਨਾਂ ਤਰੀਕਿਆਂ ਨਾਲ ਕਰ ਸਕਦੇ ਹਾਂ, ਕੈਨ ਪਰਫੋਰਮਡ ਇਨ ਐਨ ਵੇਜ਼ ਦੈਨ, ਤਾਂ ਕੀ ਹੋਏਗਾ, ਦੈਨ ਆਈਦਰ ਆਫ ਦੀ ਟੂ ਓਪਰੇਸ਼ਨ ਕੈਨ ਬੀ ਪਰਫੋਰਮਡ, ਕਹਿੰਦਾ ਦੈਨ ਆਈਦਰ ਆਫ ਟੂ ਓਪਰੇਸ਼ਨ, ਆਈਦਰ ਵਰਡ ਆ ਗਿਆ, ਆਈਦਰ ਆਫ ਟੂ ਓਪਰੇਸ਼ਨ ਪਰਫੋਰਮਡ ਇਨ ਐਮ ਪਲੱਸ ਐਨ ਵੇਜ਼। ਹੁਣ ਧਿਆਨ ਨਾਲ ਸਮਝੋ ਕੀ ਕਹਿ ਰਿਹਾ, ਆਹ ਕਹਿ ਰਿਹਾ ਕਿ ਤੁਹਾਡੇ ਕੋਲ ਕੋਈ ਇੱਕ ਓਪਰੇਸ਼ਨ ਹੈ ਜਿਹੜੀ ਕਿ ਐਮ ਤਰੀਕਿਆਂ ਨਾਲ ਹੋ ਸਕਦੀ ਹੈ, ਠੀਕ ਹੈ, ਦੂਜੀ ਹੈ ਜਿਹੜੀ ਐਨ ਤਰੀਕਿਆਂ ਨਾਲ ਹੋ ਸਕਦੀ ਹੈ, ਤਾਂ ਕਹਿੰਦੇ ਇਹਨਾਂ ਦੋਨਾਂ 'ਚੋਂ ਇੱਕ ਆਈਦਰ, ਕਿ ਇਹਨਾਂ ਦੋਨਾਂ 'ਚੋਂ ਕਿਸੇ ਦੀ ਵੀ ਗੱਲ ਕਰ ਲਓ ਤਾਂ ਉਹ ਟੋਟਲ ਜਿਹੜੀ ਹੈ ਜੀ ਐਮ ਪਲੱਸ ਐਨ ਵੇਜ਼ ਦੇ ਅੰਦਰ ਹੋ ਸਕਦੀ ਹੈ। ਪ੍ਰੋਵਾਈਡਡ ਕੀ ਹੈ ਕਿ ਇੱਕੋ ਟਾਈਮ ਇੱਕੋ ਕੰਮ ਹੋਣਾ, ਪਿਛਲੇ ਦੇ ਅੰਦਰ ਕੀ ਸੀ, ਦੋਨੋਂ ਕੰਮ ਕਰ ਰਹੇ ਸੀ ਆਪਾਂ, ਪਿਛਲੇ ਅੰਦਰ ਤਾਂ ਦੋਨੋਂ ਕੰਮ ਕਰ ਰਹੇ ਸੀ, ਐਮ ਵੀ ਕਰ ਰਹੇ ਸੀ, ਐਨ ਵੀ ਦੱਸੇ। ਹੁਣ ਇੱਥੇ ਕੀ ਹੈ, ਓਨਲੀ ਇੱਕ, ਓਨਲੀ ਵਨ ਓਪਰੇਸ਼ਨ ਕਰਨੀ, ਦੋਨਾਂ ਨੂੰ ਇਕੱਠੀ ਨਹੀਂ ਕਰਨੀ, ਆਈਦਰ ਵਰਡ ਆ ਗਿਆ, ਜਾਂ ਤਾਂ ਆਹ ਕਰਨੀ ਹੈ ਜਾਂ ਆਹ ਕਰਨੀ ਹੈ। ਤਾਂ ਇਸ ਤਰੀਕੇ ਨਾਲ ਆਪਣੇ ਕੋਲ ਕੁਸ਼ਚਨ ਆ ਜਾਵੇ ਤਾਂ ਆਪਾਂ ਕੀ ਕਰਾਂਗੇ, ਐਡ ਕਰਾਂਗੇ, ਐਡੀਸ਼ਨ ਕਰਾਂਗੇ। ਐਗਜ਼ਾਮਪਲ ਨਾਲ ਸਮਝਾ ਦਿੰਦੀ ਹਾਂ, ਠੀਕ ਹੈ, ਐਗਜ਼ਾਮਪਲ ਨਾਲ ਦੇਖੋ ਕਿ ਦੇਰ ਆਰ 30 ਸਟੂਡੈਂਟ ਇਨ ਕਲਾਸ, ਇੱਕ ਕਲਾਸ ਦੇ ਅੰਦਰ 30 ਸਟੂਡੈਂਟ ਨੇ, ਠੀਕ ਹੈ, 30 ਬੱਚੇ ਨੇ, 20 ਮੁੰਡੇ ਹੈ, 10 ਕੁੜੀਆਂ ਨੇ। ਹੁਣ ਕੀ ਕਹਿੰਦਾ, ਟੀਚਰ ਨੇ ਮੋਨੀਟਰ ਬਣਾਉਣਾ, ਉਹ ਕਹਿੰਦਾ ਯਾ, ਟੀਚਰ ਨੇ ਇੱਕ ਮੋਨੀਟਰ ਬਣਾਉਣਾ, ਉਹ ਕਹਿੰਦਾ ਯਾ ਤਾਂ ਗਰਲ ਹੋਵੇ, ਯਾ ਬੋਆਏ ਹੋਵੇ, ਯਾ ਕੁੜੀ ਹੋਵੇ, ਯਾ ਮੁੰਡਾ ਹੋਵੇ, ਆਈਦਰ, ਦੋਵੇਂ ਨਹੀਂ ਬਣ ਸਕਦੇ, ਐਵੇਂ ਨਹੀਂ ਕਿ ਇੱਕ ਮੁੰਡਾ ਇੱਕ ਕੁੜੀ ਬਣਾਉਣਾ, ਉਹਨੇ ਇੱਕ ਹੀ ਮੋਨੀਟਰ ਬਣਾਉਣਾ, ਯਾ ਤਾਂ ਮੁੰਡਾ ਹੋਏਗਾ ਜਾਂ ਉਹ ਕੁੜੀ ਹੋਏਗੀ। ਤਾਂ ਟੋਟਲ ਕਿੰਨੇ ਵੇਜ਼ ਦੇ ਅੰਦਰ ਉਸਦੇ ਕੋਲ ਕਿੰਨੇ ਮੋਨੀਟਰ ਹੈਗੇ ਨੇ, ਕਿੰਨੇ ਤਰੀਕੇ ਨਾਲ ਉਹ ਮੋਨੀਟਰ ਬਣਾ ਸਕਦੀ ਹੈ? ਤਾਂ ਦੇਖੋ, ਜੇ ਦੋਨਾਂ ਵਿੱਚੋਂ ਇੱਕ ਨੂੰ ਕੰਮ ਕਰਨਾ ਤਾਂ ਆਪਾਂ ਕੀ ਕਰਾਂਗੇ, ਐਡੀਸ਼ਨ ਕਰ ਦਾਂਗੇ। ਬੋਆਇਜ਼ ਦੇ ਅੰਦਰ ਕਿੰਨੇ ਕਿੰਨੇ ਚਾਂਸ ਹੈਗੇ ਉਹਦੇ ਕੋਲ, 20 ਓਪਰੇਸ਼ਨ ਕਰ ਸਕਦੇ ਹੈ। ਕੁੜੀਆਂ ਲਈ ਕਿੰਨੀਆਂ ਕਰ ਸਕਦੀ ਹੈ, 10 ਕਰਦੀ ਹੈ। ਤਾਂ ਟੋਟਲ ਕਿੰਨੇ ਹੋ ਗਏ ਜੀ, 30 ਵੇਜ਼, ਉਹ ਜਿਹੜੀ ਜੀ 30 ਤਰੀਕਿਆਂ ਨਾਲ 30 ਤਰ੍ਹਾਂ ਦੇ ਮੋਨੀਟਰ ਉਹਦੇ ਅੰਦਰ ਕੱਢ ਸਕਦੀ ਹੈ ਕਲਾਸ ਦੇ ਅੰਦਰੋਂ। ਕਿੰਨੇ ਮੋਨੀਟਰ ਕਰ ਸਕਦੀ ਹੈ, ਕਲਾਸ ਦੇ ਅੰਦਰੋਂ 30 ਮੋਨੀਟਰ ਕੱਢ ਸਕਦੀ ਹੈ। ਸਮਝ ਆਇਆ? ਹੁਣ ਤਾਂ ਸਮਝ ਆ ਗਿਆ ਹੋਏਗਾ। ਦੇਖੋ, ਡੈਫੀਨੇਸ਼ਨ ਦੁਬਾਰਾ ਬੋਲ ਦਿੰਦੀ ਹਾਂ, ਅਲੱਗ ਤੋਂ ਜਿਹੜੀ ਸ਼ੋਰਟ ਡੈਫੀਨੇਸ਼ਨ ਆਪਾਂ ਕਹੀਏ ਕਿ ਇਫ ਐਨ ਇਵੈਂਟ ਕੈਨ ਅਕਰ ਇਨ, ਚਲੋ ਤੁਸੀਂ ਲਿਖ ਲਓ, ਇਫ ਐਨ ਇਵੈਂਟ ਕੈਨ ਅਕਰ ਇਨ ਐਮ ਡਿਫਰੈਂਟ ਵੇਜ਼, ਕੋਈ ਇਵੈਂਟ ਐਮ ਵੱਖ ਵੱਖ ਤਰੀਕਿਆਂ ਨਾਲ ਹੋ ਰਿਹਾ, ਐਂਡ ਇਹ ਸੈਕਿੰਡ ਇਵੈਂਟ ਇਨ ਐਨ ਡਿਫਰੈਂਟ ਵੇਜ਼, ਇਫ ਐਨ ਇਵੈਂਟ ਕੈਨ ਅਕਰ ਇਨ ਐਮ ਡਿਫਰੈਂਟ ਵੇਜ਼ ਐਂਡ ਸੈਕਿੰਡ ਇਵੈਂਟ ਕੈਨ ਅਕਰ ਇਨ ਐਨ ਡਿਫਰੈਂਟ ਵੇਜ਼, ਦੈਨ ਆਈਦਰ ਆਫ ਦੀ ਟੂ ਇਵੈਂਟ, ਦੈਨ ਆਈਦਰ ਆਫ ਦੀ ਟੂ ਇਵੈਂਟ ਕੈਨ ਅਕਰ ਇਨ ਐਮ ਪਲੱਸ ਐਨ ਵੇਜ਼, ਐਮ ਪਲੱਸ ਐਨ ਵੇਜ਼।
ਠੀਕ ਹੈ ਜੀ ਤਾਂ ਇਸ ਤਰੀਕੇ ਨਾਲ ਹੁੰਦਾ ਹੈ ਇਹਨੂੰ ਇੱਕ ਵਧੀਆ ਜਿਹੀ ਐਗਜ਼ਾਮਪਲ ਲੈਂਦੇ ਆਪਾਂ ਹੋਰ ਫੋਰ ਐਗਜ਼ਾਮਪਲ ਹਾਂਜੀ ਤੁਹਾਡੇ ਕੋਲ ਕ੍ਰੋਪ ਟੋਪ ਠੀਕ ਹੈ ਚਲੋ ਮੁੰਡਿਆਂ ਦੀ ਗੱਲ ਕਰ ਲੈਂਦੇ ਹਾਂ ਕੁੜੀਆਂ ਦੀ ਤਾਂ ਪਹਿਲਾਂ ਹੋ ਗਈ ਸੀ ਹਾਂਜੀ ਮੁੰਡਿਆਂ ਕੋਲ ਮੰਨ ਲਓ ਸ਼ਰਟਸ ਨੇ ਕੁਛ ਟੀ ਸ਼ਰਟਸ ਨੇ ਸੱਤ ਸ਼ਰਟਸ ਨੇ ਤਿੰਨ ਟੀ ਸ਼ਰਟਸ ਨੇ ਹੁਣ ਟੋਟਲ ਕਿੰਨੇ ਤਰੀਕੇ ਨਾਲ ਉਹ ਆਪਣੀ ਡਰੈਸ ਓਰਗਨਾਈਜ਼ ਕਰ ਸਕਦਾ ਹੈ ਪੈਂਟਾਂ ਦੀ ਤਾਂ ਗੱਲ ਹੀ ਨਹੀਂ ਹੁਣ ਮੇਰੀ ਗੱਲ ਸੁਣੋ ਦੋਨੋਂ ਇਕੱਠੀਆਂ ਤਾਂ ਪਾ ਨਹੀਂ ਸਕਦਾ ਇੱਕ ਚੀਜ਼ ਪਾਈ ਜਾਊਗੀ ਤਾਂ ਟੋਟਲ ਕਿੰਨੇ ਡਿਫਰੈਂਟ ਵੇਜ਼ ਬਣਨਗੇ ਪਹਿਲੀ ਸ਼ਰਟਸ ਕਿੰਨੇ ਤਰੀਕੇ ਨਾਲ ਪਾ ਸਕਦਾ ਸੱਤ ਤਰੀਕਿਆਂ ਨਾਲ ਟੀ ਸ਼ਰਟ ਕਿੰਨੇ ਤਰੀਕੇ ਨਾਲ ਪਾ ਸਕਦਾ ਤਿੰਨ ਤਰੀਕੇ ਨਾਲ ਟੋਟਲ ਵੇਜ਼ ਕਿੰਨੇ ਬਣਨਗੇ ਦਸ ਤਰੀਕੇ ਨਾਲ ਠੀਕ ਹੈ ਦਸ ਤਰੀਕਿਆਂ ਨਾਲ ਬਣਨਗੇ ਇਸੇ ਤਰ੍ਹਾਂ ਇੱਕ ਤਿੰਨ ਵਾਲੀ ਐਗਜ਼ਾਮਪਲ ਲੈ ਲੈਂਦੇ ਹਾਂ ਆਪ ਕਹਿੰਦੇ ਫਿਜਿਕਸ ਦੇ ਪੰਜ ਸਟੂਡੈਂਟ ਨੇ ਓਕੇ ਠੀਕ ਹੈ ਕੈਮਿਸਟਰੀ ਦੇ ਚਾਰ ਨੇ ਅਤੇ ਮੈਥ ਦੇ ਗਿਆਰਾਂ ਨੇ ਕਹਿੰਦੇ ਸਟੂਡੈਂਟ ਨੇ ਇੱਕ ਫਾਰ ਦੀ ਅਵਾਰਡ ਆਫ ਗੋਲਡ ਮੈਡਲ ਕਹਿੰਦੇ ਇਹਨਾਂ ਨੂੰ ਜਿਹੜੇ ਗੋਲਡ ਮੈਡਲ ਮਿਲਣੇ ਹੈ ਤਾਂ ਕਹਿੰਦੇ ਹਾਊ ਮੈਨੀ ਵੇਜ਼ ਵਨ ਆਫ ਦੀ ਗੋਲਡ ਮੈਡਲ ਕੈਨ ਬੀ ਅਵਾਰਡਡ ਕਹਿੰਦਾ ਇੱਕ ਗੋਲਡ ਮੈਡਲ ਨੂੰ ਆਪਾਂ ਕਿੰਨੇ ਤਰੀਕੇ ਨਾਲ ਅਵਾਰਡ ਕਰ ਸਕਦੇ ਹਾਂ ਇਹਨਾਂ ਨੂੰ ਗੋਲਡ ਮੈਡਲ ਮਿਲਣ ਇੱਕ ਗੋਲਡ ਮੈਡਲ ਨੂੰ ਕਿੰਨੇ ਤਰੀਕੇ ਨਾਲ ਅਵਾਰਡ ਕਰ ਸਕਦੇ ਹਾਂ ਤਾਂ ਦੇਖੋ ਜੀ ਫਿਜਿਕਸ ਵਾਲਿਆਂ ਲਈ ਪੰਜ ਤਰੀਕਿਆਂ ਨਾਲ ਕੈਮਿਸਟਰੀ ਵਾਲਿਆਂ ਲਈ ਚਾਰ ਤਰੀਕੇ ਨਾਲ ਇੱਕ ਹੀ ਕਰਨਾ ਹੁਣ ਇਹਨੇ ਇੱਕ ਹੀ ਦਿੱਤਾ ਐਵੇਂ ਨਹੀਂ ਕਿਹਾ ਕਿ ਪੰਜ ਹੈ ਪੰਜ ਹੁੰਦੇ ਤਾਂ ਆਪਾਂ ਅਲੱਗ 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 ਨੂੰ ਦੇ ਦਿੰਦੇ ਨਹੀਂ ਇਹਨੇ ਕਿਹਾ ਇੱਕ ਗੋਲਡ ਮੈਡਲ ਨੂੰ ਕਿਵੇਂ ਅਵਾਰਡ ਕਰ ਸਕਦੇ ਹਾਂ ਤਾਂ ਜਾਂ ਉਹ ਇੱਕ ਨੂੰ ਹੀ ਮਿਲੇਗਾ ਮਤਲਬ ਫਿਜਿਕਸ ਵਾਲਿਆਂ ਕੋਲ ਪੰਜ ਤਰੀਕੇ ਨਾਲ ਕੈਮਿਸਟਰੀ ਨੂੰ ਚਾਰ ਤਰੀਕੇ ਨਾਲ ਅਤੇ ਮੈਥ ਵਾਲਿਆਂ ਨੂੰ ਗਿਆਰਾਂ ਤਰੀਕੇ ਨਾਲ ਅਤੇ ਕਿੰਨੇ ਬਣ ਜਾਣਗੇ ਜੀ 20 ਵੇਜ਼ ਆ ਜਾਏਗਾ ਆਨਸਰ ਕੀ ਆ ਜਾਏਗਾ ਜੀ 20 ਤਰੀਕੇ ਨਾਲ ਆਪਾਂ ਇਸ ਨੂੰ ਕਰ ਸਕਦੇ ਹਾਂ ਤਾਂ ਆਹ ਸੀ ਜੀ ਫੰਡਾਮੈਂਟਲ ਪ੍ਰਿੰਸੀਪਲ ਆਫ ਕਾਊਂਟਿੰਗ ਜਿਹੜਾ ਮੈਂ ਉਮੀਦ ਕਰ ਰਿਹਾ ਤੁਹਾਨੂੰ ਸਮਝ ਆ ਗਿਆ ਹੋਏਗਾ ਠੀਕ ਹੈ ਜੀ ਹਾਂਜੀ ਇਹ ਕੁਐਸਚਨ ਕਰਕੇ ਦੇਖ ਲੈਂਦੇ ਹਾਂ ਕਹਿੰਦਾ ਹਾਊ ਮੈਨੀ ਟੂ ਡਿਜਿਟ ਈਵਨ ਨੰਬਰ ਹੁਣ ਦੇਖਦੇ ਹਾਂ ਤੁਸੀਂ ਕਿਵੇਂ ਕਰਦੇ ਹੋ ਆਨਸਰ ਦੇਣਾ ਤੁਸੀਂ ਮੈਨੂੰ ਹਾਊ ਮੈਨੀ ਟੂ ਡਿਜਿਟ ਈਵਨ ਨੰਬਰ ਈਵਨ ਨੰਬਰ ਕੈਨ ਬੀ ਫੋਰਮਡ ਕੈਨ ਬੀ ਫੋਰਮਡ ਫਰੋਮ ਦੀ ਡਿਜਿਟਸ ਫਰੋਮ ਡਿਜਿਟਸ ਸੋਰੀ 1, 2, 3, 4, and 5 ਇਫ ਦੀ ਡਿਜਿਟਸ ਕੈਨ ਬੀ ਰਿਪੀਟਡ ਉਹਨੇ ਕਿਹਾ ਡਿਜਿਟ ਰਿਪੀਟ ਵੀ ਹੋ ਸਕਦੇ ਆ ਇਫ ਡਿਜਿਟ ਕੈਨ ਬੀ ਰਿਪੀਟਡ ਹੁਣ ਇਹਨੇ ਰਿਪੀਟ ਦੀ ਗੱਲ ਵੀ ਕਹਿਤੀ ਰਿਪੀਟਡ ਨਾ ਹੁੰਦਾ ਫਿਰ ਕੁਛ ਹੋਰ ਆਉਣਾ ਸੀ ਸੋਰੀ ਹੁਣ ਦੇਖੋ ਦੋ ਡਿਜਿਟ ਨੰਬਰ ਬਣਾਉਣਾ ਈਵਨ ਨੰਬਰ ਬਣਾਇਆ ਤਾਂ ਜਿਹੜਾ 10th ਪਲੇਸ 'ਤੇ ਤਾਂ ਆਪਾਂ ਕੋਈ ਵੀ ਨੰਬਰ ਰੱਖ ਸਕਦੇ ਆਪਾਂ ਨੂੰ ਕੋਈ ਦਿੱਕਤ ਨਹੀਂ ਹੈ ਈਵਨ ਨੰਬਰ ਲਈ ਆਪਾਂ ਨੂੰ ਜਿਹੜਾ ਵੰਸ ਪਲੇਸ ਹੈ ਪਿਛਲੇ ਆਹ ਦੋ ਡਿਜਿਟ ਨੰਬਰ ਬਣਿਆ ਇਸ ਪਲੇਸ 'ਤੇ ਆਪਾਂ ਨੂੰ ਚਾਹੀਦਾ ਹੈ ਈਵਨ ਨੰਬਰ ਲਈ ਕਿਹੜੇ ਕਿਹੜੇ ਨੰਬਰ ਰੱਖ ਸਕਦੇ ਹਾਂ 2 ਅਤੇ 4 ਰੱਖ ਸਕਦੇ ਹਾਂ ਠੀਕ ਹੈ ਇਹਦੇ ਲਈ ਮੇਰੇ ਕੋਲ ਕਿੰਨੇ ਕੇਸ ਬਣ ਗਏ 2 ਵੇ ਬਣ ਗਏ ਪਹਿਲੇ ਨੰਬਰ 'ਤੇ ਕਿੰਨੇ ਨੰਬਰ ਰੱਖ ਸਕਦੇ ਆਪਾਂ 5 ਦੇ 5 ਰੱਖ ਸਕਦੇ ਹਾਂ ਪਹਿਲੇ ਨੰਬਰ 'ਤੇ 5 ਨੰਬਰ ਰੱਖੇ ਜਾ ਸਕਦੇ ਆ ਦੂਜੇ ਨੰਬਰ 'ਤੇ ਸਿਰਫ ਅਤੇ ਸਿਰਫ ਆਪਣੇ ਕੋਲ 2 ਨੰਬਰ ਰੱਖੇ ਜਾ ਸਕਦੇ ਆ ਤਾਂ ਟੋਟਲ ਵੇ ਕਿੰਨੇ ਬਣ ਗਏ 5 2 10 ਵੇਜ਼ ਦੇ ਅੰਦਰ ਆਪਾਂ ਇਸ ਨੂੰ ਰੀਪ੍ਰਜੈਂਟ ਕਰ ਸਕਦੇ ਹਾਂ ਕਿਉਂਕਿ ਇਹਨੇ ਈਵਨ ਦੀ ਗੱਲ ਕਰਤੀ ਅਤੇ ਇੱਥੇ ਈਵਨ ਲਈ ਆਪਣੇ ਕੋਲ 2 ਹੀ ਕੇਸ ਨੇ ਠੀਕ ਹੈ ਤਾਂ ਇਹਦੇ ਅੰਦਰ ਕਿਹੜਾ ਪ੍ਰਿੰਸੀਪਲ ਲੱਗੇਗਾ ਮਲਟੀਪਲਾਈ ਵਾਲਾ ਲੱਗੇਗਾ ਮਲਟੀਪਲਾਈ ਵਾਲਾ ਪ੍ਰਿੰਸੀਪਲ ਲੱਗੇ ਆਪਾਂ ਕਿਹਾ 10 ਤਰੀਕਿਆਂ ਨਾਲ ਆਪਾਂ ਨੰਬਰ ਬਣਾ ਸਕਦੇ ਹਾਂ ਹਾਂਜੀ ਵੇਟ ਸਲਾਈਡ ਐਡ ਕਰ ਲੈਂਦੇ ਹਾਂ ਹਾਂਜੀ ਇੱਕ ਕੁਐਸਚਨ ਹੋਰ ਕਰ ਲੈਂਦੇ ਆਪਾਂ ਵੇਟ ਕੁਐਸਚਨ ਨੈਕਸਟ ਕੀ ਕਹਿੰਦਾ ਕਹਿੰਦਾ ਦੇਰ ਆਰ 4 ਮਲਟੀਪਲ ਚੋਇਸ ਕੁਐਸਚਨ ਇਨ ਇਨ ਐਗਜ਼ਾਮਪਲ ਕਹਿੰਦੇ 4 ਐਮਸੀਕਿਊ ਹੈ ਇੱਕ ਐਗਜ਼ਾਮ ਦੇ ਅੰਦਰ 4 ਐਮਸੀਕਿਊ ਹੈਗੇ ਹਾਊ ਮੈਨੀ ਸੀਕੁਐਂਸ ਆਫ ਆਨਸਰ ਪੋਸੀਬਲ ਇਫ ਈਚ ਆਨਸਰ ਇਜ਼ 2 ਚੋਇਸ ਕਹਿੰਦਾ ਕਿੰਨੇ ਸੀਕੁਐਂਸ ਬਣ ਸਕਦੇ ਆ
हाउ मैनी सीक्वेंस फोर्म्ड इफ ईच क्वेश्चन इज टू चॉइस, हूँ दो ही चॉइस है ठीक है। हूँ देखो हरेक क्वेश्चन लिए दो चॉइस है, चार क्वेश्चन ने अपने को, पहला क्वेश्चन है, दूजा है, तीजा है, चौथा है, ए दो चॉइस सारे जोड़ दो कि बन गया अठ, कहने का मतलब कि मल्टीप्लाई वाला कंसैप्ट लगे कि बन गया जी अठ तरीके आप इसमें यूज कर सकते हाँ। हाँ जी तो इस तरह पेपर के अंदर कोई क्वेश्चन आ जाए तो आप उसने इस तरह सोल्व करना है, मल्टीप्लाई वाला कंसैप्ट लग के इस तरह क्वेश्चन सोल्व होगा। हम आप गल करते हाँ परमोटेशन की, कि परमोटेशन के अंदर अपने की होएगा, वट डू यू मीन बाय परमोटेशन, कंसैप्ट समझ आ गया मैथमेटिक सॉरी काउंटिंग के अंदर मल्टीप्लाई तो एडिशन वाला कंसैप्ट समझ आ गया तो थम्सअप कर दो, नहीं आया तो कह दो कि दोबारा प्लीज रिपीट, तो तुम्हें कल दोबारा तो इस चीज़ को रिपीट करवा दिता जाएगा। हाँ जी हम गल करते हैं परमोटेशन की होंगी है, पहले डेफिनेशन लिखवा देने परमोटेशन की तुम फिर अगे एक्सप्लेन कर लें। परमोटेशन की डेफिनेशन तुम कहें कि ईच ऑफ द डिफरेंट अरेजमेंट, each of the different arrangement, each of the different arrangement which can be made by taking which can be made by taking some or all, कुछ या फिर all of a number of thing, तो उन्हें कुछ चीज़ें देते हो या object देते हो या number देते हो या कुछ भी देता हो या number of things is called permutation। देखो परमोटेशन के combination का difference उदो समझ आएगा जब आप combination कर लेंगे, जब मैं combination करवाऊंगा ना तो उन्हें दसांगी की फर्क है, किमें पेपर के अंदर पता चलेगा कि परमोटेशन लगानी है कंबीनेशन लगानी है। हुण की कह रहा है कहिंदा अलग अलग अरेंजमेंट के अंदर कोई भी तुहाडे कोल कुछ नंबर देते आ तुहानूं कुछ ऑब्जेक्ट्स देते ठीक है, एक मिनट आ तुहानूं कुछ ऑब्जेक्ट्स देते आ स्टार दे शेप दे अंदर देता कोई किसी दे मतलब आ तुहाडे कोल कुछ ऑब्जेक्ट्स हैगे ने ठीक है जी, तो कहता की है कि इन्ना सारी ईच ऑफ द डिफरेंट अरेजमेंट कहता इन्ना सारे या तो इन्होंने कुछ चक लिया उन्हें कहता आ तिना तिना की अरेजमेंट करनी या फिर इन्होंने दोवों की करनी या सारे की, कहता इन्ना सारे की वक् वक् तरह की अरेजमेंट जिनी भी अरेजमेंट पॉसीबल हो सकती है विच कैन बी मेड बाय टेकिंग सम, कि इन्होंने जो थोड़े देखे तो थोड़े जो सारे कहते सारे की जिनी तरह की भी अरेजमेंट बन सकती है उसमें आप कहें परमोटेशन कहें हाँ, उसमें आप कहें परमोटेशन कहने कि जिन्हें तरीके अरेज कर सकते हो कि होंगे जी वो परमोटेशन है ठीक है, उन्होंने की कहने आप दैट इज नोन एज परमोटेशन, उसमें आप कहने परमोटेशन द डिफरेंट अरेंजमेंट्स विच कैन बी मेड आउट ऑफ ए गिवन नंबर ऑफ थिंग बाय टेकिंग सम और आल एट ए टाइम, इकट्ठे लेके सारे या फिर अद्धे इकट्ठे लेके जी अरेंजमेंट बनेगी उसमें की कहने उसनों परमोटेशन कहा जाता है, उसमें की कहा जाता है जी परमोटेशन कहा जाता है, कि तुहानू कुछ नंबर्स देते ते उहदे जिन्नी भी तुसीं डिफरेंट तरह की अरेंजमेंट बना सकते हो, जे तुहानू अद्धे चक्कण दा कहता अद्धे चक्के दे सारे कहा तां सारे चक्के जिन्नी भी तरह दे तुसीं सिलैक्ट कर सकते हो जिन्ने तरीके नाल उसनू की कहिंदे आ परमोटेशन कहिंदे आ ठीक है जी, परमोटेशन कहा जाता है। सॉरी उसनू आपां परमोटेशन कहिंदे हाँ। हुण परमोटेशन नूं डिनोट किवें करदे आ, फॉर एग्जाम्पल तुहाडे कोल टोटल एन आइटम्स ने ते एन दी एन नूं अरेंज करना है तां टोटल वी किन्ने बणनगे, एन आइटम्स ने
ਤੇ ਐਨ ਦੀ ਐਨ ਆਈਟਮਸ ਨੂੰ ਹੀ ਤੁਸੀਂ ਅਰੇਂਜ ਕਰਨਾ ਹੈ, ਸਾਰੀ ਦੀ ਸਾਰੀ ਆਈਟਮਸ ਨੂੰ ਤੁਸੀਂ ਇਕੱਠਾ ਹੀ ਅਰੇਂਜ ਕਰਨਾ ਹੈ, ਤਾਂ ਉਹ ਕਿਸ ਦੇ ਬਰਾਬਰ ਬਣੇਗਾ ਜੀ? ਉਹ ਐਨ ਫੈਕਟੋਰੀਅਲ ਦੇ ਬਰਾਬਰ ਬਣਨਗੇ। ਠੀਕ ਹੈ, ਉਹਨੂੰ ਆਪਾਂ ਐਨ ਫੈਕਟੋਰੀਅਲ ਤਰੀਕੇ ਨਾਲ ਅਰੇਂਜ ਕਰ ਸਕਦੇ ਹਾਂ, ਜਿਵੇਂ ਕਿ ਕਲਾਊਡ ਸਟਾਰ ਸਮਾਈਲੀ। ਕਿਉਂਕਿ ਇਹਨਾਂ ਤਿੰਨਾਂ ਨੂੰ ਤੁਸੀਂ ਅਰੇਂਜ ਕਰਨਾ, ਕਿੰਨੇ ਵੇਜ਼ ਦੇ ਅੰਦਰ ਤੁਸੀਂ ਅਰੇਂਜ ਕਰਦੇ ਹੋ, ਹਾਊ ਮੈਨੀ ਡਿਫਰੈਂਟ ਵੇਜ਼ ਦੀਸ ਥਰੀ ਕੈਨ ਬੀ ਅਰੇਂਜਡ, ਤਾਂ ਆਪਾਂ ਕਿੰਨੇ ਤਰੀਕੇ ਨਾਲ ਕਰ ਸਕਦੇ ਹਾਂ ਦੱਸੋ। ਮੈਂ ਕੀ ਕਿਹਾ ਸੀ, ਸਾਰਿਆਂ ਦੇ ਸਾਰਿਆਂ ਨੂੰ ਅਰੇਂਜ ਕਰਨਾ, ਤਾਂ ਐਨ ਫੈਕਟੋਰੀਅਲ ਜਿੰਨੀ ਗਿਣਤੀ ਉਹਦਾ ਫੈਕਟੋਰੀਅਲ ਕਰ ਦਿਓ, ਥਰੀ ਫੈਕਟੋਰੀਅਲ ਕਿੰਨਾ ਤਰੀਕਾ ਕਿ ਛੇ, ਅਤੇ ਤੁਸੀਂ ਅਰੇਂਜ ਕਰਕੇ ਦੇਖ ਲਿਓ, ਛੇ ਤੋਂ ਵੱਧ ਤਰੀਕੇ ਨਾਲ ਨਹੀਂ ਹੋਏਗੀ। ਕਰਕੇ ਦਿਖਾਵਾਂ, ਪਹਿਲੀ ਅਰੇਂਜਮੈਂਟ ਆਈ ਹੋਗੀ, ਦੂਜੇ ਦੇ ਅੰਦਰ ਸਮਾਈਲੀ ਅੱਗੇ ਕਰਦੀ, ਸਟਾਰ ਪਿੱਛੇ ਕਰਤਾ, ਫਿਰ ਇਹਨੂੰ ਪਹਿਲੇ ਨੰਬਰ 'ਤੇ ਲਿਆ ਸਟਾਰ ਕਲਾਊਡ, ਫਿਰ ਇਸ ਨੂੰ ਦੁਬਾਰਾ ਤੋਂ ਪਹਿਲੇ ਨੰਬਰ 'ਤੇ ਰੱਖੇ, ਪਹਿਲਾਂ ਕਲਾਊਡ ਫਿਰ ਸਟਾਰ। ਠੀਕ ਹੈ, ਫਿਰ ਸਟਾਰ ਨੂੰ ਨੰਬਰ 1 'ਤੇ ਲਿਆ ਕਲਾਊਡ ਐਂਡ ਸਮਾਈਲੀ, ਦੈਨ ਸਟਾਰ ਪਹਿਲੇ ਨੰਬਰ 'ਤੇ ਸਮਾਈਲੀ ਦੈਨ ਕਲਾਊਡ। ਕਿੰਨੇ ਤਰੀਕੇ ਬਣੇ ਗਿਣੋ, 1, 2, 3, 4, 5, 6। ਹੋਰ ਕੋਈ ਤਰੀਕਾ ਹੈ ਜਿਸ ਦੇ ਅੰਦਰ ਅਰੇਂਜ ਕਰ ਸਕਦੇ ਹੋ? ਨਹੀਂ ਹੈ ਨਾ। ਤਾਂ ਟੋਟਲ ਜੇ ਐਨੇ ਨੰਬਰ ਹੈ ਤਾਂ ਉਹਨਾਂ ਨੂੰ ਜੇ ਤੁਸੀਂ ਸਾਰੀ ਆਈਟਮਸ ਨੂੰ ਅਰੇਂਜ ਕਰਨਾ, ਤਾਂ ਉਹ ਕਿੰਨੇ ਅਰੇਂਜ ਕਿੰਨੇ ਤਰੀਕੇ ਨਾਲ ਹੋਏਗੀ? ਐਨ ਫੈਕਟੋਰੀਅਲ ਦੇ ਅੰਦਰ ਹੋਏਗੀ। ਜੇ ਤੁਹਾਡੇ ਕੋਲ ਐਨ ਆਈਟਮਸ ਨੇ, ਐਨ ਆਈਟਮਸ ਨੇ, ਅਤੇ ਆਰ ਆਈਟਮਸ ਤੁਸੀਂ ਚੂਜ਼ ਕਰਨੀ ਹੈ, ਆਰ ਆਈਟਮਸ ਚੂਜ਼ ਕਰਕੇ ਉਹਨਾਂ ਨੂੰ ਅਰੇਂਜ ਕਰਨਾ ਹੈ, ਫਿਰ ਆਪਣੇ ਕੋਲ ਪ੍ਰਮੋਟੇਸ਼ਨ ਲੱਗੇਗੀ। ਅਤੇ ਪ੍ਰਮੋਟੇਸ਼ਨ ਦਾ ਫਾਰਮੂਲਾ ਕਿਵੇਂ ਹੁੰਦਾ ਅਤੇ ਕਿਵੇਂ ਡੀਨੋਟ ਕਰਦੇ ਹਾਂ, ਦੇਖੋ ਆਪ ਪੀ ਨਾਲ ਡੀਨੋਟ ਕਰਦੇ ਹਾਂ। ਆਪਣੇ ਕੋਲ ਫਾਰਮੂਲਾ ਹੁੰਦਾ ਐਨ ਪੀ ਆਰ, ਟੋਟਲ ਉੱਪਰ ਜਿੰਨੇ ਤੁਸੀਂ ਚੂਜ਼ ਕਰਨੇ ਹੈ ਉਨੇ ਥੱਲੇ। ਠੀਕ ਹੈ, ਐਨ ਪੀ ਆਰ, ਐਨ ਪੀ ਆਰ ਇਸ ਤਰੀਕੇ ਨਾਲ ਆਪਾਂ ਲਿਖਦੇ ਹਾਂ। ਖੁੱਲ੍ਹਦਾ ਕਿਵੇਂ ਆ ਵਾਲਾ ਫਾਰਮੂਲਾ, ਆਹ ਫਾਰਮੂਲਾ ਓਪਨ ਲਈ ਉੱਪਰ ਕੀ ਆਏਗਾ ਜੀ? ਐਨ ਫੈਕਟੋਰੀਅਲ, ਥੱਲੇ ਆਏਗਾ ਐਨ ਮਾਈਨਸ ਆਰ ਫੈਕਟੋਰੀਅਲ। ਇਸ ਤਰੀਕੇ ਨਾਲ ਇਸਨੂੰ ਓਪਨ ਕਰਦੇ ਹਾਂ, ਐਨ ਫੈਕਟੋਰੀਅਲ ਅਪੋਨ ਐਨ ਮਾਈਨਸ ਆਰ ਫੈਕਟੋਰੀਅਲ। ਠੀਕ ਹੈ, ਕੁਸ਼ਚਨ ਦਿਖਾ ਦਿੰਦੇ ਹਾਂ ਇੱਕ ਇਸ ਤਰ੍ਹਾਂ ਦਾ, ਜਿਹੜਾ ਕਿ ਆਪਾਂ ਕਰ ਸਕੀਏ, ਜਿਸ ਦੇ ਅੰਦਰ ਆਪਾਂ ਐਨ ਪੀ ਆਰ ਵਾਲਾ ਫਾਰਮੂਲਾ ਲਗਾ ਕੇ ਕਿਸੇ ਵੀ ਕੁਸ਼ਚਨ ਨੂੰ ਸੋਲਵ ਕਰਨਾ ਹੈ, ਤਾਂ ਆਪਾਂ ਦੇਖ ਲੈਂਦੇ ਹਾਂ। ਹਾਂਜੀ, ਫੋਰ ਐਗਜ਼ਾਮਪਲ ਤੁਹਾਨੂੰ ਕਹਿੰਦੇ ਫਾਈਂਡ ਦੇ ਵੇਲੇ 4P3, 4P3 ਦੀ ਕਹਿੰਦੇ ਉਹਦੇ ਵੱਲ ਉੱਪਰ ਕਿੰਨਾ ਆਏਗਾ, 4 ਫੈਕਟੋਰੀਅਲ, ਨੀਚੇ ਕਿੰਨਾ ਆਏਗਾ ਜੀ? 4 - 3 ਫੈਕਟੋਰੀਅਲ। ਉੱਪਰ ਆ ਗਿਆ 4 ਫੈਕਟੋਰੀਅਲ, ਨੀਚੇ ਕਿੰਨਾ ਆ ਗਿਆ? 1 ਫੈਕਟੋਰੀਅਲ। ਆਂਸਰ ਕਿੰਨਾ ਆ ਗਿਆ ਜੀ? 4 × 3 × 2 × 1, ਆ ਤਾਂ ਛੋਟਾ ਹੋ ਗਿਆ, ਚਲੋ ਕੋਈ ਹੋਰ ਕਰ ਦਿੰਦੇ ਹਾਂ, 24 ਆ ਗਿਆ। ਸਿੱਧਾ ਜਿਹਾ ਆਂਸਰ ਕਿੰਨਾ ਆ ਗਿਆ ਜੀ? 24 ਆਂਸਰ ਆ ਗਿਆ। ਪਰ ਦੇਖੋ ਇਸ ਨੂੰ ਨਾ ਹੁਣ ਕਰਨ ਦਾ ਇੱਕ ਤਰੀਕਾ ਦੱਸਦੇ ਹਾਂ ਕਿ ਤੁਹਾਡੇ ਕੋਲ ਸ਼ੋਰਟਕੱਟ ਕਿ ਥੱਲੇ ਤੁਸੀਂ ਐਨ ਮਾਈਨਸ ਆਰ ਫੈਕਟੋਰੀ ਨੂੰ ਖੋਲਣ ਦੀ ਲੋੜ ਨਹੀਂ। ਫੋਰ ਐਗਜ਼ਾਮਪਲ ਆਪਣੇ ਕੋਲ ਕੁਸ਼ਚਨ ਹੈ 12P6, ਤੁਸੀਂ ਕੀ ਕਰਨਾ ਹੈ, ਤੁਸੀਂ ਇਹਨੂੰ ਐਵੇਂ ਨਹੀਂ ਲਿਖਣਾ 12 ਫੈਕਟੋਰੀਅਲ ਬਟਾ 6 ਫੈਕਟੋਰੀਅਲ, ਫਿਰ ਤੁਸੀਂ ਉੱਪਰ 12 ਫੈਕਟੋਰੀਅਲ ਨੂੰ 6 ਤੱਕ ਖੋਲੋ। ਠੀਕ ਹੈ, ਫਿਰ ਉਹਨੂੰ ਸੋਲਵ ਕਰੋ। ਇੰਨਾ ਲਿਖਣ ਲਈ ਆਪਣੇ ਕੋਲ ਪੇਪਰ ਦੇ ਅੰਦਰ ਟਾਈਮ ਨਹੀਂ ਹੁੰਦਾ, ਪੇਪਰ ਆਪਣਾ ਥਰੈਟੀਕਲ ਨਹੀਂ ਹੈ, ਪੇਪਰ ਆਪਣਾ MCQ ਹੈ, ਇੰਨਾ ਆਪਾਂ ਉੱਥੇ ਸਮਾਂ ਬਰਬਾਦ ਕਰਨਾ ਨਹੀਂ। ਤਾਂ ਯਾਦ ਰੱਖਿਓ ਕਦੇ ਵੀ ਕੀ ਕਰਨਾ ਹੈ, ਜਦੋਂ ਵੀ ਆਪਣੇ ਕੋਲ ਐਨ ਪੀ ਆਰ ਦੀ ਫੋਰਮ ਦੇ ਅੰਦਰ ਆ ਜਾਏ, ਤਾਂ ਆਪਾਂ ਕੀ ਕਰਨਾ ਹੈ ਜੀ, ਆਪਾਂ ਉੱਪਰ ਵਾਲੇ ਫੈਕਟੋਰੀਅਲ ਨੂੰ ਜਿੰਨਾ ਨੰਬਰ ਨੀਚੇ ਦਿੱਤਾ ਉਨੇ ਪੁਆਇੰਟ ਤੱਕ ਖੋਲ੍ਹ ਦੇਣਾ ਸਿੱਧਾ ਹੀ। ਮੈਂ ਕੀ ਕਰਨਾ, 12 × 11 6 ਪਦਾਂ ਤੱਕ ਖੋਲ੍ਹ ਦੇਣਾ, 8 × 7, ਬਸ ਆਹ ਤੁਹਾਡਾ ਆਂਸਰ ਆ ਗਿਆ। ਕੋਈ ਥੱਲੇ 6 ਫੈਕਟੋਰੀਅਲ ਲਿਖਣ ਦੀ ਲੋੜ ਨਹੀਂ, 12 ਨੂੰ ਜਿੰਨੇ ਨੰਬਰ ਥੱਲੇ ਦਿੱਤੇ ਨਾ ਉਨੇ ਟਾਈਮਸ ਓਪਨ ਕਰ ਦੇਣਾ। ਠੀਕ ਹੈ, ਉਨੇ ਟਾਈਮ ਉਸਨੂੰ ਆਪਾਂ ਓਪਨ ਕਰਕੇ ਛੱਡ ਦੇਣਾ ਹੈ। ਤਾਂ ਇਸ ਤਰੀਕੇ ਨਾਲ ਆਪਾਂ ਪਰਮੋਟੇਸ਼ਨ ਨੂੰ ਜਿਹੜਾ ਜੀ ਸੋਲਵ ਕਰ ਸਕਦੇ ਹਾਂ। ਜਿਵੇਂ ਕਿ ਕੋਈ ਕੁਸ਼ਚਨ ਲੈ ਲੈਂਦੇ ਹਾਂ ਸਟੇਟਮੈਂਟ ਬੇਸਡ, ਫਿਰ ਉਸਨੂੰ ਸੋਲਵ ਕਰਦੇ ਹਾਂ ਆਪਾਂ, ਜਿਸਦੇ ਅੰਦਰ ਆਪਾਂ ਪ੍ਰਮੋਟੇਸ਼ਨ ਲਗਾ ਸਕੀਏ। ਹਾਂਜੀ, ਇਹ ਕੁਸ਼ਚਨ ਕਰ ਲੈਂਦੇ ਹਾਂ ਐਨ ਪੀ ਆਰ ਵਾਲਾ, ਫਿਰ ਤੁਹਾਨੂੰ ਕੁਛ ਰਿਜ਼ਲਟ ਯਾਦ ਕਰਾ ਦਿੰਦੇ ਹਾਂ। ਜਿਹੜੀ ਆਪਣੇ ਕੋਲ ਸਰਕੂਲਰ ਪ੍ਰਮੋਟੇਸ਼ਨ ਵਗੈਰਾ ਬਾਰੇ ਡਿਸਕਸ਼ਨ, ਉਹ ਆਪਾਂ ਆਪਣੇ ਨੈਕਸਟ ਟੋਪਿਕ 'ਤੇ ਕੱਲ੍ਹ ਦੇ ਸੈਸ਼ਨ ਦਾ ਡਿਸਕਸ ਕਰਾਂਗੇ। ਹਾਂਜੀ, ਹੁਣ ਤੁਹਾਨੂੰ ਕਹਿ ਦੇਣ ਫਾਈਂਡ ਦੀ ਨੰਬਰ ਆਫ, ਆਹ ਕੁਸ਼ਚਨ ਕਈ ਵਾਰ ਪੇਪਰ ਦੇ ਅੰਦਰ ਆਇਆ, ਮਤਲਬ ਕੰਪੀਟੀਸ਼ਨ ਦੇ ਅੰਦਰ, ਫਾਈਂਡ ਦੀ ਨੰਬਰ ਆਫ ਮੈਥਮੈਟਿਕਸ ਨਾਲ, ਫਾਈਂਡ ਦੀ ਨੰਬਰ ਆਫ ਪਰਮੋਟੇਸ਼ਨ ਆਫ ਲੈਟਰ, ਇਹਨੇ ਸਿੱਧਾ ਕਹਿੰਦਾ ਫਾਈਂਡ ਦੀ ਪਰਮੋਟੇਸ਼ਨ ਆਫ ਲੈਟਰ, ਕਿੰਨੀ ਪਰਮੋਟੇਸ਼ਨਸ ਬਣ ਸਕਦੇ ਨੇ ਲੈਟਰ ਮੈਥਮੈਟਿਕਸ, ਮੈਥਮੈਟਿਕਸ ਕਹਿੰਦੇ ਇਸਦੀ ਕਿੰਨੀਆਂ ਪ੍ਰਮੋਟੇਸ਼ਨਸ ਬਣ ਸਕਦੀਆਂ ਨੇ, ਉਹਨੇ ਆਹ ਪੁੱਛਿਆ। ਤਾਂ ਦੇਖੋ ਜੀ, ਟੋਟਲ ਨੰਬਰ ਆਫ ਲੈਟਰ ਕਿੰਨੇ ਨੇ ਇਹਦੇ ਅੰਦਰ ਆਪਣੇ ਕੋਲ, ਟੋਟਲ ਨੰਬਰ ਕਿੰਨੇ ਨੇ? 11 ਨੇ।
ठीक है, ए किन्नी बार आया उन्हें ध्यान रख लियो, रिपीट रेपिटेशन है। ए किन्नी बार आया, दो बार आया। टी किन्नी बार आया, दो बार आया। एम किन्नी बार आया, दो बार आया। तो किन्नी प्रमोटेशन बन गया, उपर तो एन फैक्टोरियल लाना सी, हूँ थले की आएगा जी, थले देखो रेपिटेशन किन्नी हो रही है। हूँ उन्हें अपन सारा ही चूज करने कहता, हूँ तुम कहो मैं एन माइनस आर क्यों नहीं रही, क्योंकि उन्हें सारा मैथमेटिक्स ही चूज करने कहता। उन्हें आ नहीं कह दें चार लैटर चुकने तीन चुकने, जो चार तीन चुकने होंगे तो फिर आप फॉर्मूला लगा पी ते एन ते आर वाला। हूँ अपने को एन पी एन ही है, एन पी एन क्यों होंगे एन फैक्टोरियल होंगे नॉर्मली, बट अपने को इतनी कि रिपीटेशन आ रही है लेटर से, जो भी रेपीटेशन आ जाए तो ध्यान रखना है उपर तो एन फैक्टोरियल आ गया, ग्यारह फैक्टोरियल आ गया, थले किसकी रेपीटेशन, एक तो ए दी है किन्ने बारी, दो बारी, तो दो फैक्टोरियल, टी दी भी दो बारी, तो टू फैक्टोरियल, इन्ने नाल इन्हें डिवाइड करके सोल्व करांगे, जो तुम इन सोल्व करके देख लियो कि आंसर आता है। ठीक है, तो आ भी एक रिजल्ट है, इस रिजल्ट में तुम कल नोट करा देंगे कि रिजल्ट किवें लिखना है। कल दे सेशन के अंदर आप डिस्कस करांगे सर्कुलर प्रमोटेशन ते रिपीटेशन वाले सारे क्वेश्चन जो आप नेक्स्ट सेशन के अंदर डिस्कस करांगे। तो प्रमोटेशन की डेफिनेशन उम्मीद करनी है समझ आ गई होगी तुहानू, ते ओपन किवें करनी भी समझ आ गई होगी। कुछ रिजल्ट्स लिख लो प्रमोटेशन के। हाँ जी, पहला मैं तुम्हें दसता एन पी आर होएगा तो किवें ओपन होएगा, एन फैक्टोरियल अपोन एन माइनस आर फैक्टोरियल। ठीक है, दूजा से अपने को एन पी एन, एन फैक्टोरियल। ठीक है जी, तीजा है एन पी जीरो आ जाए सॉरी तो वन के बराबर होंगे, किमें होंगे प्रूफ कर दिनी ऐसे फॉर्मूले, उपर एन फैक्टोरियल आ गया, थले जीरो आ गया, थले की लिखते आप एन माइनस आर फैक्टोरियल, एन माइनस जीरो करा तो एन फैक्टोरियल अपोन एन फैक्टोरियल, कट के कि आ गया वन, तो एन पी जीरो की वैल्यू कितनी होंगी है वन होंगी है। जे एन पी एन माइनस वन फैक्टोरियल आ चीज़ आ जाए तो सीधा जहाँ रिजल्ट याद रखियो, इसकी वैल्यू की होंगी है एन फैक्टोरियल के बराबर होंगी है। आ भी प्रूफ करा दें, देखो उपर क्या आएगा एन फैक्टोरियल, नीचे क्या आता एन माइनस आर, तो एन माइनस वन फैक्टोरियल करा तो की बनया एन फैक्टोरियल अपोन एन नाल एन कैंसल होगा वन फैक्टोरियल, वन फैक्टोरियल वन ही होंगे तो कि आ गया जी एन फैक्टोरियल। तो तुम्हें मैं रिजल्ट नाल नाल लिख दी तो की याद हो जाए, ए भी प्रूफ कर दें रुको, उपर आएगा एन फैक्टोरियल, थले क्या आएगा एन माइनस आर, आर कि एन के बराबर है तो आ गया जी एन फैक्टोरियल अपोन जीरो फैक्टोरियल, जीरो फैक्टोरियल की वैल्यू वन होंगी तो आ भी कि आ गया एन फैक्टोरियल। तो तुम मैं प्रूफ करा दिया कि रिजल्ट जोड़े जी याद रह जा, जो रिजल्ट जो भूलो ना याद रह जा। हाँ जी, तो कुछ मेन रिजल्ट प्रमोटेशन दे, तो आप अच्छ की डिस्कस किया, अज आप जी फैक्टोरियल बारे देखा, दैन आप फैक्टोरियल मैं फंडामेंटल कंसैप्ट ऑफ सॉरी फंडामेंटल प्रिंसिपल ऑफ काउंटिंग बारे पढ़िया, दैन आप प्रमोटेशन की डेफिनेशन पढ़ी, तो प्रमोटेशन ओपन किमें करना है, तीन चीज़ें अब आप करें। कल के सैशन के अंदर आप डिस्कस करा, कल के सैशन के अंदर तुम्हें प्रमोटेशन के अंदर रिपीटेड तो नॉन रिपीटेड बारे समझावे, रिपीटेड नॉन रिपीटेड वाले। ठीक है, सर्कुलर प्रमोटेशन, क्लॉकवाइज ते एंटी क्लॉकवाइज का की फर्क पैंदा है, इन्हां चार टॉपिकां बारे आप कल डिस्कस करांगे, तो हो सके तो आप कंबीनेशन बारे भी स्टार्ट कर देंगे। आज दे लिए इन्ना ही, थैंक्स एंड हैव ए नाइस डे। Always be happy. Okay? खुश रहा करो। Best wishes for your exam. Thanks once again. Please be doing like channel, subscribe जरूर करो, तो अपने friends तक जरूर शेयर करो ताकि वो भी इसका फायदा उठा सकें।